रिश्तेदारों के मुंडे ने यह गल आखी है भी तुम ए करया करो मावा धियां काम त्याया करो। मावा धियां काम त्याया करो नहीं तो दिमाग च फर्क है मैं काम क्यों करूंगी इन्होंने घरे विह है कोई खेड नहीं है सारे की सहमति जो आप दो मन जाएंगे फिर अपने विह हो जूगा। दो कौड़ी दे औकात नहीं गल्ला करती है जमीर दी हत्थ छड मेरा छड हत्थ बेबे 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 वेख अज मैं छेती उठ गई तो तैयार भी हो गई तो नाले मैं गुत्ता भी आपे कर लिया अज रात मैं अद्धी रात तक पता है गुत्ता करनी ही सीख गई मैं क्या मेरी बेबे की रोज मैं पकाई करवानी पैंदी है बेचारी काम कुम करती हुंदी आ गई। तू तो झाड़ू भी नहीं लाया तो चाह बेबे चाह भी नहीं बनाई तू वो तो मेरा नहीं जी करता चाह बनाउण नूं क्यों की हो गया बेबे मेरा तो मन खराब होया पिया किने कहा तेनू कुछ वो तो जैलदारा ने मैं काम कर दी है ना जैलदारा ने मुंडे ने यह गल आखी है भी तुम ए करया करो मावा धियां काम त्याया करो। मावा धियां काम त्याया करो नहीं दिमाग च फर्क है मैं काम क्यों करूंगी इन्होंने घरे वो तो मैं बहुत आख्या सी मैं पैरी हथ भी ला ले बेबे तेनू पैरी हथ लाने की लड़ सी मैं तेनू कहा सी ना भी बंदा नहीं सही है बहुत गंदा बंदा वो पुत वो कहना फिर अपनी कुड़ी नाल लेके आ कर काम से नहीं फिर तू भी हट जा बेबे हट जा फिर मैं नहीं जाती है पर नाल तेन पता नहीं भी मैं पढ़ती है मेरी पढ़ाई है सारे साल का मेरी मेहनत खराब जाऊगी पुत उन्होंने किसी तकर कोई मतलब नहीं उन्होंने तो काम तकर मतलब है ठीक है मैनू कहने कुड़ी लेके आ कर नाल नहीं फिर तू भी हट जा मेरी गल सुन ला पुत मेरे कहने अज स्कूल तू ना जा मेरे ना उन्होंने काम कराने चल नहीं फिर अपने भी हटाई देने वो मैं तेरा फीस दाखला कितों भरूंगी सारी पढ़ाई तो मैं तेरी उन्होंने दिहाड़ियाँ कर करके काम कर करके मैं तेरी फीस दाखला भरया पुत हाड़े रब दे वास्ते धीए अज तू स्कूल ना जा आप मामा ती उन्हों का काम करके ही खा लाँगे बेबे ऐ कड़ू कर दी हाँ तेनू पता है ना मैं किन्नी मेहनत कर दी हाँ तो मेरा सारे साल खराब जाऊगा नाले मैं हूँ ही उन्होंने घर दिहाड़ियाँ लग जा कर मैं पढ़ूंगी किमें फिर पुत जे उन्होंने अपन काम तो हटाता ना अपन तो इतने कोई भी नहीं जानता मेरी धी बेबे किधरे नहीं हटा ड्रावे मारदा हो जान के नहीं पुत मैं तेन पढ़ाया लिखाया धीए मेरी तो इन्नी भी गल नहीं मनती हाड़े रब बेबे मन कहू हौला कर दी हाँ ना पुत मैं की करा मैं तो चारे पासे फस गई अपना उन्हें तो मेरा पुत गुजारा नहीं होना मन जा मेरी धी आप खावे चल बेबे कोई ना मैं तेरी गल मोड़ नहीं सकती मैं कर दी पर मैं अज अज तो स्कूल जाया वा चल ठीक है पुत अज स्कूल जाके ना मैं हूँ वग जानी हाँ इन्हें मैं गोहा गोहा सिट दी हाँ जाके उन्होंने उस तो बाद झाड़ू पोचे का काम मेरे नाल करा दी पुत तू आके ठीक है चल कोई ना बेबे जो अपनी किस्मत च यही कुछ लिखा होया फिर आप चल काड़ू मूँह मोड़िए है ना चल मैं स्कूलों आके ना वर्दी वर्दी चेंज करके तेरे को आ जाऊंगी उत्थे ठीक है नाले पुत अपना तो चुल्हा ही उन्होंने सिर तो चल रहा है मेरी भी धीए मजबूरी है ना कोई ना बेबे टेंशन ना ले तू मजबूरी नु समझ धीए जो भी रब दा वक्त पाया अपन कढ़ना पैना पुत स्कूल जानी है बेबे मैं ठीक है पुत जीती भी आने वाली होनी मैं भी जानी है पुत तू सीधा कपड़े कुपड़े बदल के उठी आ जाई चल नहीं चल आ जा आए जे मुंह का तो बनाया तू कुछ नहीं यार दस पता की आ जड़ा वो जैलदार नहीं है हाँ। वो मैनू कहंदा मम्मी नू कहंदा कहंदा ऐ कर हुण तू बुढ़ी हो गई तू अपनी कुड़ी नू भी काम ते ले आया कर ते मम्मी पता किन्ना रोई मेरे कोले अज आई कहंदा सी नहीं ओ तेनू पता मैं अज अज स्कूल जाऊंगी ते की आदे काम वारा ओ की करी जांदा गा ताई नू भी उंगला लाई जांदा गा लै ओ रड़िए मैं मम्मी नू किवें समझावां मम्मी कहंदी चल तू अज अज चल जा जो तू स्कूलों आ गई फिर मेरे नाल काम ते जाया करी तेनू पता मैं पेपर भी सारे बस प्राइवेट ही दूंगी हुण हाय आए तो बहुत औखा हो जूगा चलो चल कोई नहीं मेरी तो किस्मत यही जी है यार पता की है तो मेरी गल सुन तेरी किट किथे तू किट क्यों नहीं लेके आई मैं केड़ा अज स्कूल जाना हाय नहीं और किथे जाना तू मैं तो अज बंक मारना आ जा मेरी गल सुन ले
तेरिया गल चंगी नहीं है दो दिन स्कूल चल जाने तीजे दिन बंक मार दिनी है तू कुछ नहीं हुंदा मैनू की है जे तेरे घरे पता लग गया ना आपे पैण गए तेरे डांगा वेखी ता तू कुछ नहीं पता लगता बस भैन बन के तू ना दसी किसी ने चंगा मैं ता कानू दस दी जे किसी ने वेख लिया ना तेनू ओह मलंग जे नाल फिर लगू पता बड़ी आशकी चढ़ी है तेरे ते जदों कोई देखूगा तो देखी जाऊ चल मसा ता जे टाइम ते स्कूल आया चल नहीं तेरा बहुत बहुत धन्यवाद तू मेरे तक मेरे नाल इत्थे तक आ गई नाले मेरी गल सुन ले ध्यान नाल जाई जे किसी ने वेख लिया मैं पंगा पै जूगा नहीं चन्नो जदों तू स्कूलों आना हट गई मैं किहदे नाल आया करूंगी कोई ना बादू चला कहेंगी आ जा करेंगी तू गली शेर नहीं ता हैगी तू डरती है किसे तो चल नहीं मेरी चप्पला फड़ा नाले कल दियां पाई फिर दियां ओ सॉरी भैणे ओ चप्पल दे पहला मेनू चल ले तेरे वर्गी सहेली रब सारे नू देवे कल दियां चप्पला मेनू वेख के वेख ले तू अपनी भी मेरी सहेली बीमार ना हो जाए कितने चंगा फिर रखिए मैडम नू कह दियो तो बीमार सीगी कोई ना मैं आपे बाहर ना लाऊं बाय बाय यार आई नहीं हजे तक चन्नो ये अज कली क्यों बैठी है चन्नो की हो गया तेनू किवें भज्जा फिरदा कुछ नहीं मैं तेरे कोले आया सी तू किवें कली बैठी अज तेरी सहेली ओ तां आई नहीं बीमार सी बेचारी अच्छा ते नाले तू अज वर्दी पाई तेनू पता नहीं अपने स्कूल जाले लोहड़ी का प्रोग्राम है सारे नू कहा सी कि घर दे कपड़े पा के आने हैं मैं की दसा तेनू मेरे कोल सूट है नहीं ओही नेगे दो जेडे घरे पाउनी आ इक ला लैनी इक पा लैनी आ फिर तां करके वर्दी पाई आई मैं ओहो चल कोई गल नहीं एवें ना सैड होया कर तू मैनू दस देंदी मैं तेनू लिया दिंदा सूट नवा कोई ना फिर की आ लोहड़ी तां आउंदी जांदी रहिंदी आ होर सुना फिर नवीं ताजी घरे बेबे नहीं बोली कुछ बेबे बोली नहीं तेरे पीछे जुत्तियां खादियां बेबे तो मैं अच्छा मेरी गल सुन कोई गल नहीं किन्ना खुश होंदा ओ यार मेरी गल सुन मैं कड़ा जान के पोई हां हुन मेनू की पता सी तेरी बेबे मेरे पीछे आ जूगी नाले कोई गल नहीं आशका ने इन्नी एक पेंदी हुंदी हां कौन है आशका बारे ने बोलिया कर तू मैं पहला भी कहया सी तेनू क्यों तू पसंद नहीं करदी मेनू मैं कोई पसंद पसंद नहीं करदी मैं ता करदा हुन पढ़ी जाएंगी मेरे नाल दो गल्लां कर ला पढ़ लेंदे मेनू अज अज दा दिन ही पढ़ना मैं अज ता लोहड़ी दा त्यौहार है आ जा जाके उथे अग सेकदे आ तू ही सेक ला मेरी जिंदगी ता पहली अग बड़ी पई आ तू ता ओही इमोशनल जी होई रहनी है तू नहीं समझ सकदा दसेंगी फेर ही समझूंगा हुन आई दस मेनू किवें पता लगूगा की दसां तेनू मैं नाले जे तेनू दस ता फिर तू की कर लेगा करता मैं बहुत कुछ सकदा पर तू एक बारी दसता सी यकीन तो करके देख मेरे ते जे यकीन कीता सी ता ही दस्या सी मैं तेनू सारा कुछ हुन तो दस फिर गल की हुई है एक तो पहेलियां जी पाउंदी रहनी है कल मैं पाई जांदा सी अज तू गोगल गल्लां करी जांदी है पहेलियां तो मेरे नाल जिंदगी पाई जांदी आ तेनू मैं कल दस्या सी ना भी ओ मुंडा मैनू तंग करदा जलदारा दा बेबे उहनां दे घरे काम करदी आ ते उहने पता की कहा ਕਹਿੰਦਾ ਜੇ ਤੂੰ ਆਉਣਾ ਕੱਲ ਤੋਂ ਕੰਮ ਤੇ ਆਪਦੀ ਕੁੜੀ ਨੂੰ ਨਾਲ ਲੈ ਕੇ ਆਉਣਾ ਇਹ ਕੰਮ ਤੇ ਨਹੀਂ ਆਉਣਾ ਮੇਰੀ ਗੱਲ ਸੁਣ ਲੈ ਤੈਨੂੰ ਉੱਥੇ ਜਾਣ ਦੀ ਕੋਈ ਲੋੜ ਨਹੀਂ ਕਿਉਂ ਲੋੜ ਨਹੀਂ ਜਾਣ ਦੀ ਉਹਨਾਂ ਦੇ ਘਰੋਂ ਪਤਾ ਸਾਡੇ ਘਰ ਦੀ ਰੋਟੀ ਚੱਲਦੀ ਆ ਚੱਲਦੀ ਹੋਵੇ ਨਾਲੇ ਬੇਬੇ ਨੂੰ ਕਹਿ ਦੇ ਹੁਣ ਦੁਬਾਰੇ ਉੱਥੇ ਨਾ ਜਾਵੇ ਹਟ ਜੇ ਕੰਮ ਤੋਂ ਤੇ ਤੂੰ ਬੇਬੇ ਨੂੰ ਐ ਕਹਿ ਬੇਬੇ ਨਹੀਂ ਹਟਦੀ ਹੈਗੀ ਮੇਰੀ ਤਾਂ ਗੱਲ ਸੁਣ ਤੂੰ ਕਹਿ ਦੀ ਬੇਬੇ ਤੂੰ ਬਹਿ ਹੁਣ ਤੇਰੇ ਬੈਠ ਕੇ ਖਾਣ ਦੀ ਉਮਰ ਹੈ ਠੀਕ ਹੈ ਤੇ ਤੂੰ ਕੰਮ ਕਰੇਂਗੀ ਤੈਨੂੰ ਵੀ ਕੰਮ ਕਰਨ ਦੀ ਕੋਈ ਲੋੜ ਨਹੀਂ ਤੈਨੂੰ ਪੈਸੇ ਮੈਂ ਦੇ ਦਿਆ ਕਰੂੰਗਾ ਤੂੰ ਕਿਉਂ ਦੇ ਦੇ ਕਰੇਗਾ ਪੈਸੇ ਨਾਲੇ ਮੈਂ ਤੈਨੂੰ ਕੱਲ ਕਿਹਾ ਸੀ ਨਾ ਵੀ ਮੇਰੀ ਬੇਬੇ ਹਰਾਮ ਦੇ ਪੈਸੇ ਨਹੀਂ ਖਾਂਦੀ ਤੈਨੂੰ ਕੀ ਲੱਗਦਾ ਮੈਂ ਬੇਬੇ ਨੂੰ ਸਮਝਾਇਆ ਨਹੀਂ ਬਹੁਤ ਸਮਝਾਇਆ ਸੀ ਮੈਂ ਬੇਬੇ ਨੂੰ ਬੇਬੇ ਪਤਾ ਕਿੰਨਾ ਰੋਂਦੀ ਸੀ ਮੇਰੇ ਅੱਗੇ ਮੇਰੇ ਤੋਂ ਵੇਖੀ ਨਹੀਂ ਗਈ ਫਿਰ ਮੈਂ ਕਹਿਤਾ ਵੀ ਕੋਈ ਨਾ ਬੇਬੇ ਮੈਂ ਵੀ ਵਗ ਜਾ ਕਰੂੰ ਤੇਰੇ ਨਾਲ ਚੰਨੋ ਹੱਦ ਕਰਦੀ ਆ ਯਾਰ ਤੂੰ ਐਂ ਕਿਵੇਂ ਕਹਿਤਾ ਤੈਨੂੰ ਪਤਾ ਨਾ ਉਹ ਕਿਹੋ ਜਿਹਾ ਮੁੰਡਾ ਗਾ ਤੈਨੂੰ ਥਾਂ ਥਾਂ ਤੇ ਉਹ ਤੰਗ ਕਰਦਾ ਗਾ ਜੇ ਉੱਥੇ ਕੋਈ ਗੱਲ ਹੋਰ ਹੋ ਗਈ ਫਿਰ ਹੁਣ ਮੈਂ ਕਰ ਵੀ ਕੀ ਸਕਦੀ ਆ ਸਭ ਤੋਂ ਜ਼ਰੂਰੀ ਮੇਰੇ ਲਈ ਮੇਰੀ ਬੇਬੇ ਆ ਤੇ ਉਹਦਾ ਮੈਂ ਕਿਹਾ ਕਦੇ ਵੀ ਨਹੀਂ ਮੋੜ ਸਕਦੀ ਚੱਲ ਚੰਗਾ ਤੂੰ ਕਿਹੜਾ ਮੇਰੀ ਗੱਲ ਮੰਨਣੀ ਹੁੰਦੀ ਹੈ ਨਾਲੇ ਤੂੰ ਦੇਖ ਲਈ ਕੱਲ ਨੂੰ ਇਹ ਗੱਲ ਸਾਹਮਣੇ ਆਊਗੀ ਪਰ ਮੈਂ ਕੁਝ ਕਰ ਵੀ ਨਹੀਂ ਨਾ ਸਕਦੀ ਮੇਰੇ ਹੱਥ ਵਸ ਕੁਛ ਨਹੀਂ ਹੈਗਾ ਇਹੀ ਤਾਂ ਕਮਜ਼ੋਰੀ ਹੁੰਦੀ ਹੈ ਗਰੀਬਾਂ ਦੀ ਵੀ ਦੂਜੇ ਦੇ ਥੱਲੇ ਲੱਗ ਕੇ ਕੰਮ ਕਰਨਾ ਪੈਂਦਾ ਸਾਨੂੰ ਤੈਨੂੰ ਕਹੀ ਤਾਂ ਜਾਂਦਾ ਤੂੰ ਨਾ ਰਹਿ ਗਰੀਬ ਫਿਰ ਮੈਂ ਹੋਰ ਕੀ ਕਰਾਂ ਕਰਨਾ ਕੀ ਹੈ ਯਾਰ ਬਸ ਮੈਂ ਤੈਨੂੰ ਐਂ ਕਹਿੰਦਾ ਮੇਰੇ ਨਾਲ ਵਿਆਹ ਕਰਾ ਲਾ ਤੈਨੂੰ ਪਤਾ ਵੀ ਕੀ ਬਕਵਾਸ ਕਰੀਏ ਇਹਨਾਂ ਤੋਂ ਇਹ ਉਮਰ ਹੈ ਕਿਤੇ ਵਿਆਹ ਕਰਵਾਉਣ ਦੀ ਪੜ੍ਹਨ ਦੀ ਉਮਰ ਆ ਮੇਰੀ ਮੇਰੀ ਗੱਲ ਸੁਣ ਲੈ ਪੜ੍ਹਾਈ ਤਾਂ ਤੈਨੂੰ ਮੈਂ ਰੋਕਦਾ ਨਹੀਂ
पढ़ी चली, पढ़ा भी दूंगा, नौकरी भी लवा दूंगा, तेरे सारे सपने पूरे करूंगा, बस एक करी मेरे ब्याह करा ला। तेनू पता क्यों गल आ? क्योंकि तू बड़े घर दा, ते मैं ये गल सोच भी नहीं सकती, तेरे ते मेरे लेवल च बहुत ज्यादा फर्क आ। कोई फर्क नहीं, सोच के देख यार, तू इस गल नू होर ही मारी जानी, तू तां आपदी नहीं सोच सकती। मैं आपदी बेबे बारे सोच सकती हां, पर किसी होर बारे नहीं। चल चंगा यार। चन्नू यार मेरी गल तो सुन। चन्नू की गल सुना? तू नाले ना मेरा पीछा करना छड़ दे। क्यों, की गल होगी? मेरी गल सुन ले, जेड़ा पीछा करना सी तू कर लिया, आज तो बाद तू मेरा पीछा ना ही कर सकदा ते ना ही कर पावेगा। क्यों, की मतलब? तू आए का बोली नहीं है, तेनू पता नहीं, तेनू मैं दसिया सी ना भी मैं आज तो बाद स्कूल नहीं आना। स्कूल नहीं आना की कही नहीं है? साफ साफ दस यार। मैं तेनू दसिया तो हैगा सी भी मेरे बेबे ने कहा भी अज तो बाद स्कूल नहीं जाना, ते हुण मैं पेपर देने आऊंगी, बस मेरे पिछे आउण दा कोई फायदा नहीं। मेरी गल सुनना चन्नू, मैं कोई फायदे करके तेरे पिछे नहीं आउंदा, ठीक है? मैं तेनू कहना तू मेरे नाल व्याह करा ला, तू भी चंगी रहेंगी। की पागल बनिया, मिंट के बाद व्याह व्याह व्याह, ये छोटी मोटी गल है? व्याह है कोई खेड नहीं है, यह सारे की सहमति नाल हुंदा, जे आपां दोवें मन जांगे फिर अपना व्याह हो जाऊगा। तू तो मन, मैं सारे नूं मना लूंगा। मैं तेनू कही है नहीं है ना, पागल ना बनिया कर, नाले उस तों बाद मेरे पिछे ना आई। चन्नू यार गल तो सुन मेरी, क्यों बुला ली ना फिर? बेबे बेबे, तेनू मेरी नहीं सुनदी? एक ही बदतमीजी आ, नाले मैं बेबे नू बुलाया। तेनू मैं कहा सी ना कि मेरे टुकड़िया ते पले हुए हो, तेनू आना ही पैना इत्थे। दे नाला हो वाहिगुरु आ, नाले तो साडी मजबूरी आ जिहड़ी सानू थोड़े घरे काम करके कमाउणा पैंदा, ते नाले मेरे नाल वध घट बोलण दी लोड़ नहीं, मैं सिर्फ इत्थे काम करन आई आ, तेरे नाल मत्था लाउणी आई। बेबे बेबे, मैं तेनू कदों दी आवाजां मरी जांदी आ? ओ पुत्तर मैं गोहा पा रही सी, आ गई तू? हां आ गई। समझा ला अपनी कुड़ी नूं, बाली बकवास करदी है इह। पुत्तर इहने की कहना, इह तां उई नहीं बोल के राजी। इहनूं मैं वैसे पुछिया भी लेट क्यों आई आ? ओ पुत्त मजबूरी सी, स्कूल चली गई सी पहलां इह। इहनूं समझा, इह पशु भुखे पए आ सारे। कोई ना ना झाड़ू पोचा कीता। ओ पुत्त पशुआं नूं भी कक्ख कंडा सी कर दांगे, झाड़ू पोचा भी सी मामा कहिंदा रल के कर दांगे। ਉਹ ਕਰਦਾਂਗੇ, ਇੰਨੀ ਲੇਟ ਫਿਰ ਕੀ ਫਾਇਦਾ ਕਰਨ ਦਾ? ਫਿਰ ਕੋਈ ਨਾ ਪੁੱਤ, ਫਿਕਰ ਕਾਹਨੂੰ ਕਰਦਾ, ਹੁਣ ਮੇਰੀ ਕੁੜੀ ਆ ਗਈ ਨਾ, ਅਸੀਂ ਮਾਮਾ ਧੀਆਂ ਰਲ ਕੇ ਸਾਰਾ ਕੰਮ ਨਿਬੇੜ ਦਾਂਗੇ, ਡੰਗਰ ਪਸ਼ੂ ਦਾ ਵੀ ਕਰ ਦਾਂਗੇ, ਝਾੜੂ ਪੋਚੇ ਦਾ ਵੀ ਕਰ ਦਾਂਗੇ। ਇਹਦੀ ਸਕੂਲ ਜਾਣੀ ਪੁੱਤ ਮਜਬੂਰੀ ਸੀ। ਬੜੀ ਬਕਵਾਸ ਨਾ ਕਰੋ ਦੋਨੇ ਜਾਣੀਆਂ, ਅੰਦਰ ਜਾ ਕੇ ਕੰਮ ਕਰ ਲਓ, ਤੇ ਇਹਨੂੰ ਕੋਈ ਨਾ ਪੁੱਤ ਪਸ਼ੂਆਂ ਦਾ ਕੰਮ ਸੰਭਾਵੇ ਇਹਨੂੰ। ਕੋਈ ਨਾ ਪੁੱਤ, ਕੋਈ ਨਾ, ਆ ਜਾ ਪੁੱਤ। ਕੰਮ ਕਰਨ ਵਾਲੇ ਬੰਦੇ ਚਾਹੀਦੇ ਆ ਮੈਨੂੰ, ਗੱਲਾਂ ਕਰਨ ਵਾਲੇ ਨਹੀਂ। ਬੱਠਾ ਮੈਨੂੰ ਚੁਕਾ ਦੇ, झाड़ू ला अज तो मैं सारे कम नबेड़ते टाइम वग जूंगी घरे। चुन्नी छड़ मेरी चुन्नी, ਆਖੀ ਬਦਤਮੀਜ਼ੀ ਕਰੀ ਜਾਂਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਪਿਆਰ ਨਾਲ ਤਾਂ ਤੂੰ ਮੰਨਦੀ ਵੀ ਨਹੀਂ, ਤੇਰੇ ਨਾਲ ਧੱਕਾ ਹੀ ਕਰਨਾ ਪਊ ਮੈਨੂੰ। ਜਵਾਨ ਸਵਾਲ ਕੇ ਬੋਲ, ਅਸੀਂ ਗਰੀਬ ਜ਼ਰੂਰ ਹਾਂ ਪਰ ਸਾਡੀ ਜ਼ਮੀਰ ਨਹੀਂ ਮਰੀ ਹੋਈ। ਦੋ ਕੌੜੀ ਦੇ ਔਕਾਤ ਨਹੀਂ ਗੱਲਾਂ ਕਰਦੀ ਹੈ ਜ਼ਮੀਰ ਦੀਆਂ। ਹੱਥ ਛੱਡ ਮੇਰਾ, ਛੱਡ ਹੱਥ। ਬੇਬੇ ਬੇਬੇ ਛੱਡ ਮੇਰਾ ਬਦਤਮੀਜ਼, ਤੇਰੀ ਹਿੰਮਤ ਕਿਵੇਂ ਹੋਈ ਮੇਰਾ ਹੱਥ ਫੜਨ ਦੀ? ਬੇਬੇ ਆਈ, ਛੱਡ ਛੱਡ ਮੇਰਾ ਹੱਥ। ਬੇਬੇ आई आई बेबे छड, तेरी सुधा मत छड मेरा। ए बे शर्मा, तेरी एडी हिम्मत मेरी ती हाथ फड़न दी? तेरी हिम्मत किदा हुई मेरे मारन दी? एदा बदला तां बहुत भैड़े तरीके नाल लऊंगा मैं। ओ बे शर्मा, माड़ी मोटी तां कोई शर्म मानदा? मैं तां अपनी कुड़ी दा यकीन भी नहीं सी करिया भी सब झूठ बोल रही है। मैनूं नहीं सी पता भी साडी तों गरीबी दा फायदा उठावेगा, मेरी ती ते मेरी अख रखेगा। चल पुत, घर नहीं चल, आप भुखे सार लेंगे ऐसे ना कम नालों। नाले एक गल याद रखी, तेरी तीवी तक जरूर गल पहुंचाऊंगी मैं। जे मेरी तीवी तक गल पहुंच गई, थोड़ा
ਜਿਉਂਦਿਆਂ ਘੱਟ ਦੂੰ ਮੈਂ ਤੁਹਾਨੂੰ ਦੋਨਾਂ ਨੂੰ। ਢਿਉਣ ਕਾਹਤੋਂ ਡਰਦਾ? ਜੋ ਮਰਜ਼ੀ ਕਰ ਲਈ, ਅਸੀਂ ਤੇਰੀ ਇਹੋ ਜਿਹੀ ਧਮਕੀ ਤੋਂ ਨਹੀਂ ਡਰਦੇ। ਜੇ ਸਿਆਣੀ ਮਾਰੀ ਜਾਂਦੀ ਹੈ, ਬਿਆਹ ਵਰਾ ਹੈਗਾ ਦੂਜੇ ਦੀ ਕੁੜੀ ਤੇ ਅੱਖ ਰੱਖਦਾ। ਚੱਲ ਪੁੱਤੋ, ਜੇ ਅੱਖ ਰੱਖਣੀ ਕਿਸੇ ਤਗੜੀ ਤੇ ਰੱਖੀ। ਪਹਿਲਾਂ ਵੀ ਕਿਹਾ ਸੀ ਇਹ ਬੰਦਾ ਸਹੀ ਨਹੀਂ ਹੈਗਾ, ਮੇਰਾ ਪਤਾ ਰਾਹ ਰੋਕਦਾ ਹੁੰਦਾ ਸੀ। ਪਹਿਲਾਂ ਮੈਨੂੰ ਕਿੰਨਾ ਤੰਗ ਕਰਦਾ ਸੀ ਇਹ। ਉੱਤ ਮੈਂ ਤਾਂ ਤੇਰਾ ਯਕੀਨ ਨਹੀਂ ਕਰਿਆ, ਐਨੀਆਂ ਪੀੜ੍ਹੀਆਂ ਤੋਂ ਕੰਮ ਕਰਦੇ ਆਉਂਦੇ ਆਪਾਂ ਇਹਨਾਂ ਦੇ। ਮੈਂ ਮੰਜਾ ਡਾਉਂਦੀ ਹਾਂ, ਤੂੰ ਖੜ ਜਾ ਬੇਬੇ। ਹਜੇ ਤੂੰ ਕਹਿੰਦੀ ਸੀ ਉਹਨਾਂ ਦੇ ਕੰਮ ਕਰ, ਤਾਂ ਹੀ ਨਹੀਂ ਸੀ ਜਾਂਦੀ ਮੈਂ ਕੰਮ ਕਰਨ। ਉੱਤ ਮੈਨੂੰ ਨਹੀਂ ਸੀ ਪਤਾ ਵੀ ਤੂੰ ਕਿਹੜੇ ਵਜ੍ਹਾ ਨਾਲ ਕਹਿਣੀ ਹੈ। ਮੈਂ ਤਾਂ ਤੇਰੀ ਗੱਲ ਦਾ ਯਕੀਨ ਹੀ ਨਹੀਂ ਕਰਿਆ। ਮੈਂ ਤਾਂ ਜਦੋਂ ਉਹਨੂੰ ਆਪਣੇ ਅੱਖੀਂ ਵੇਖ ਲਿਆ ਨਾ, ਤੇਰੀ ਬਾਂਹ ਫੜੀ ਖੜਾ ਸੀ, ਉੱਥੇ ਤਾਂ ਪੁੱਤ ਮੇਰਾ ਮਰਨ ਹੋ ਗਿਆ ਵੀ ਮੁੜ ਕੇ ਇਹਨੇ ਮੱਥੇ ਵੀ ਨਾ ਲੱਗਾ। ਦੇਖੀ ਸਹੀ, ਹੁਣ ਮੈਂ ਉਹਦੀ ਬਹੂ ਕੋਲੇ ਗੱਲ ਕਰਦੀ, ਉਹਦੀ ਉਹ ਤੋਂ ਪਟਾਉਂ ਪੋਦੀ ਆ। ਬੇਬੇ ਅਹੇ ਜੇ ਨੂੰ ਤਾਂ ਹੀ ਤਾਂ ਸ਼ੈ ਮਿਲਦੀ ਹੁੰਦੀ ਹੈ, ਘਰੋਂ ਕੋਈ ਕੁਛ ਕਹਿੰਦਾ ਨਹੀਂ ਤੇ ਬਾਹਰ ਹੋਰਾਂ ਦੀਆਂ ਜਨਾਨੀਆਂ ਨੂੰ ਛੇੜਦੇ ਨੇ। ਉਹ ਤੋਂ ਆਪਣੇ ਆਪ ਨੂੰ ਅਮੀਰ ਕਹਾ ਰਿਹਾ ਵੀ ਇਹਨਾਂ ਦਾ ਤਾਂ ਸਾਡੇ ਸਿਰ ਤੇ ਤਵਾ ਚੁੱਲਾ ਚੱਲਦਾ, ਉਹਨੂੰ ਐ ਤਾਂ ਹੈ ਨੀ ਵੀ ਉਹਨਾਂ ਨੂੰ ਕਿਹੜੇ ਕੰਮਾਂ ਦਾ ਤੋੜ ਹੈ। ਕੋਈ ਗੱਲ ਨੀ ਪੁੱਤ, ਬੇਬੇ ਕੰਮ ਹੋਰ ਬਥੇਰੇ, ਗੁਜ਼ਾਰਾ ਤਾਂ ਆਪਾਂ ਕਰਾਂਗੇ ਨਾ। ਇਹ ਰੀਤ ਤਾਂ ਬੇਬੇ ਸ਼ੁਰੂ ਤੋਂ ਤੁਰੀ ਹੋਈ ਆ, ਅਮੀਰ ਸ਼ੁਰੂ ਤੋਂ ਗਰੀਬਾਂ ਨਾਲ ਧੱਕਾ ਹੀ ਕਰਦੇ ਹੁੰਦੇ ਆ। ਉਹ ਤਾਂ ਆਪਣੀ ਗਰੀਬੀ ਦਾ ਫਾਇਦਾ ਉਠਾ ਲਿਆ ਉਸ ਕੰਜਰ ਨੇ। ਤੂੰ ਟੈਨਸ਼ਨ ਨਾ ਲੈ ਬੇਬੇ, ਕੰਮ ਦਾ ਕੀ ਹੈ, ਕੋਈ ਨਾ ਮੈਂ ਕੋਈ ਕੰਮ ਲੱਭ ਲੂੰਗੀ। ਵਾਧੂ ਮੈਂ 11 ਪੜ੍ਹੀ ਹੋਈ ਆ, ਪਲੱਸ ਟੂ ਮੇਰੀ ਹੁਣ ਪਾਸ ਹੋ ਜੂਗੀ, ਉਹ ਤੋਂ ਬਾਅਦ ਕੋਈ ਨਾ ਕੋਈ ਮੈਂ ਪ੍ਰਾਈਵੇਟ ਜੋਬ ਕਰ ਲੂੰਗੀ। ਉਹ ਤਾਂ ਮੈਨੂੰ ਤਾਂ ਕੋਈ ਕੰਮ ਵੀ ਨਹੀਂ ਮਿਲਣਾ, ਮੈਂ ਤਾਂ ਹੈ ਵੀ ਅਨਪੜ੍ਹ ਤੇ ਉਮਰ ਵੀ ਮੇਰੀ ਵੱਡੀ ਹੋਗੀ। ਤੂੰ ਕਿੰਨੀ ਉਮਰ ਹੁਣ ਬੇਬੇ ਕਮਾਈ ਜਾਣਾ? ਮੈਂ ਹੈਗੀ ਆ ਨਾ, ਮੈਂ ਆਪੇ ਕਮਾਉਂਗੀ ਤੇ ਆਪੇ ਖਵਾਉਂਗੀ, ਤੂੰ ਬਿੱਲੀ ਵਹਿ ਕੇ ਖਾਈ ਉਰੇ। ਪੁੱਤ ਇੰਨਾ ਕੰਮ ਮੈਂ ਤੇਰੇ ਸਹਾਰੇ ਕਿਵੇਂ ਛੱਡ ਸਕਦੀ ਹਾਂ ਧੀਏ? ਕਿਉਂ ਨਹੀਂ ਛੱਡ ਸਕਦੀ ਬੇਬੇ, ਤੂੰ 20 ਸਾਲ ਮੈਨੂੰ ਪਾਲਿਆ ਹੈਗਾ ਤੇ ਹੁਣ ਮੈਂ ਤੇਰੇ ਖਾਤਰ ਇੰਨਾ ਵੀ ਨਹੀਂ ਕਰ ਸਕਦੀ। ਪੁੱਤ ਤੈਂ ਵੀ ਬਗਾਨੇ ਘਰ ਜਾਣਾ, ਤੇਰਾ ਤਾਂ ਇੱਥੇ ਕੰਮਾਂ 'ਚ ਹੀ ਲੰਘ ਜਾਓ ਇੰਨਾ ਟਾਈਮ। ਕੋਈ ਗੱਲ ਨਹੀਂ ਬੇਬੇ, ਜਿਹੜਾ ਕੁਛ ਕਿਸਮਤ 'ਚ ਲਿਖਿਆ ਉਹ ਤਾਂ ਹੋਣਾ ਹੀ ਆ, ਹੁਣ ਕੌਣ ਟਾਲ ਸਕਦਾ। ਤੇ ਟੈਨਸ਼ਨ ਨਾ ਲੈ ਤੂੰ, ਸਾਰਾ ਕੁਛ ਹੋ ਜੂਗਾ। ਮੈਂ ਨਾ ਮਾੜਾ ਜਿਹਾ ਜੀਤੀ ਕੋਲੇ ਜਾਇਆ ਵਾਂ, ਮੈਨੂੰ ਥੋੜ੍ਹਾ ਜਿਹਾ ਕੰਮ ਹੈਗਾ। ਠੀਕ ਹੈ ਪੁੱਤ, ਜਾਇਆ। ਚੰਗਾ ਧਿਆਨ ਰੱਖੀ, ਟੈਨਸ਼ਨ ਨਾ ਲਈ। ਪੁੱਤ ਮੈਨੂੰ ਨਹੀਂ ਸੀ ਪਤਾ ਇਹ ਕੰਜਰ ਮੇਰੀ ਧੀ ਦੀ ਇੱਜ਼ਤ ਨੂੰ ਹੱਥ ਪਾਊਗਾ, ਤਾਂ ਹੀ ਉਹ ਕਹਿੰਦਾ ਸੀ ਇਕੱਲੀ ਨਾ ਆਇਆ ਕਰ, ਆਪਣੀ ਧੀ ਨੂੰ ਲੈ ਕੇ ਆਇਆ ਕਰ। ਮੈਨੂੰ ਨਹੀਂ ਸੀ ਪਤਾ, ਰੱਬਾ ਇੰਨੀ ਗਰੀਬੀ ਦਾ ਫਾਇਦਾ ਉਠਾ ਲਿਆ ਇਸ ਮੁੰਡੇ ਨੇ। ਓਹੋ, ਆ ਫਿਰਦੀ ਆ, ਸਾਰੇ ਕਿਤੇ ਲੱਭ ਲਿਆ ਮੈਂ ਤੈਨੂੰ, ਆਪ ਕੋਠੇ ਤੇ ਫਿਰਦੀ ਆ ਤੂੰ। ਕਿਵੇਂ ਆ ਚੰਨਾ? ਵਧੀਆ, ਮੈਂ ਤਾਂ। ਤੂੰ ਕਦੋਂ ਆ ਗਈ ਸੀ? ਆ ਗਈ ਸੀਗੀ ਮੈਂ ਉਹਦੇ ਛੁੱਟੀ ਦੇ ਟਾਈਮ ਤੇ। ਤੈਨੂੰ ਪਤਾ ਅੱਜ ਕੀ ਕੁਛ ਹੋ ਗਿਆ? ਕੀ ਹੋ ਗਿਆ? ਮੈਂ ਉਹਨਾਂ ਦੇ ਕੰਮ ਕਰਨ ਗਈ ਸੀ, ਉਹਨੇ ਨਾ ਮੇਰੇ ਨਾਲ ਇੰਨੀ ਭੈੜੀ ਹਰਕਤ ਕੀਤੀ, ਮੇਰਾ ਹੱਥ ਫੜ ਲਿਆ। ਤਾਈ ਨੂੰ ਪਤਾ ਲੱਗਿਆ? ਸਾਰਾ ਕੁਛ ਲੱਗ ਗਿਆ ਤਾਈ ਨੂੰ ਪਤਾ। ਬੇਬੇ ਨੇ ਕਹਿਤਾ ਹੁਣ ਵੀ ਅਸੀਂ ਨਹੀਂ ਤੇਰੇ ਕੰਮ ਕਰਦੇ ਇਸ ਤੋਂ ਬਾਅਦ। ਵਧੀਆ ਕੀਤਾ ਤਾਈ ਨੇ, ਤਾਈ ਨੂੰ ਨਾ ਉਹਦੇ ਅਸਲੀ ਰੰਗਾਂ ਦਾ ਪਤਾ ਹੀ ਨਹੀਂ ਸੀਗਾ, ਤਾਂ ਹੀ ਤਾਂ ਵਿਚਾਰੀ ਤੈਨੂੰ ਲੈ ਗਈ ਕੰਮ ਕਰਨ ਵਾਸਤੇ। ਵਧੀਆ ਤਾਂ ਕੀਤਾ, ਪਰ ਇਹ ਸਾਡਾ ਗੁਜ਼ਾਰਾ ਹੁਣ ਕਿੱਥੋਂ ਹੋਊਗਾ? ਤੈਨੂੰ ਪਤਾ ਉਹਨਾਂ ਦੇ ਘਰੋਂ ਹੀ ਹੁੰਦਾ ਸੀ ਸਾਰਾ ਕੁਛ। ਚੱਲ ਕੋਈ ਨਹੀਂ, ਤੈਨੂੰ ਜੋਬ ਮਿਲ ਜੂਗੀ, ਤੂੰ ਇੰਨੀ ਤਾਂ ਹੁਸ਼ਿਆਰ ਹੈਗੀ ਆ। ਜੋਬ ਵੀ ਤਾਂ ਹੀ ਮਿਲੂਗੀ, ਮਾੜੀ ਮੋਟੀ ਤਾਂ ਮਿਲ ਹੀ ਜਾਊਗੀ, ਕਿਸੇ ਦੁਕਾਨ ਦੁਕੂਨ ਤੇ ਲੱਗ ਜੀ। ਹਾਂ ਉਹ ਤਾਂ ਹੈ, ਉਹ ਤਾਂ ਮੈਂ ਕੋਸ਼ਿਸ਼ ਕਰੂੰਗੀ। ਤੇ ਮੈਂ ਤੈਂ ਕਹਿੰਦੀ ਸੀ ਮਾੜਾ ਜਿਹਾ ਆਕਾਸ਼ ਨੂੰ ਫੋਨ ਲਾ ਕੇ ਦੇ ਦੇ ਮੈਨੂੰ। ਲੜੀਓ, ਤੂੰ ਤਾਂ ਰੋਜ਼ ਹੀ ਕਹਿ ਦਿੰਦੀ ਹੈਗੀ। ਐ ਕਾਹਨੂੰ ਕਰਦੀ ਹੈ, ਮੈਂ ਹਰੇਕ ਗੱਲ 'ਚ ਤੇਰਾ ਸਾਥ ਦਿੰਦੀ ਹਾਂ। ਵੇਖਲਾ, ਮੈਂ ਤੇਰੇ ਘਰੇ ਵੀ ਨਹੀਂ ਕਦੇ ਦੱਸਿਆ ਹੈਗਾ ਵੀ ਤੂੰ ਸਕੂਲ ਨਹੀਂ ਜਾਂਦੀ, ਕਿਤੇ ਹੋਰ ਜਾਂਦੀ ਆ। ਹੇ ਨਾ, ਮੇਰੀ ਭੈਣ ਬਣ ਕੇ ਆਏ, ਮੂੰਹ ਜਿਹਾ ਨਾ ਬਣਾ। ਅੱਲਾ ਚੱਲ ਕਰ ਲਾ ਤੂੰ ਹੁਣ। ਆ ਖੋਲ ਕੇ ਤਾਂ ਦੇ ਦੇ, ਪਤਾ ਨਹੀਂ ਕੀ ਕੁਛ ਲਾਈ ਫਿਰਦੀ ਆ। ਇੱਕ ਤਾਂ ਤੂੰ ਪ੍ਰਾਈਵੇਸੀ ਹੈ ਜੀ। ਆ ਚੱਕ ਲੈ ਲਾ, ਇੱਕ ਬਸ ਫੋਨ ਚੱਕ ਲਿਓ। ਉਹ ਸੱਚ ਆਈ ਨਹੀਂ ਇੰਨੀ, ਇਹ ਤੇ ਵੀਡੀਓ ਕਾਲ ਲੱਗ ਗਈ। ਫਿਰ ਇੱਕ ਸ਼ਰਤ ਤੇ ਹੀ ਫੋਨ ਕਰਨ ਦਊਂਗੀ, ਮੈਂ ਦੇਖੂੰਗੀ ਪਿੱਛੇ ਖੜ ਕੇ, ਵੇਖ ਲਾ ਮੈਨੂੰ ਕੀ ਆ। ਹੈਲੋ, ਕਿਵੇਂ ਆ? ਹਾਏ, ਮੈਨੂੰ ਤਾਂ ਸੰਗ ਜੀ ਆਉਂਦੀ ਆ। ਕਰ ਲਾ ਹੁਣ। ਕੀ ਕਰਦੇ ਸੀ? ਆ ਕਿੱਥੇ ਬੈਠੇ ਹੋ ਤੁਸੀਂ? ਇੱਕ ਮਿੰਟ, ਆਵਾਜ਼ ਨਹੀਂ ਆ ਰਹੀ ਤੁਹਾਡੀ। ਨਹੀਂ ਨਹੀਂ ਇਹਦੀ ਆਵਾਜ਼ ਕਿੱਥੋਂ ਵੱਧ ਹੋਊਗੀ?
ਹਾਏ ਆ ਤੁਹਾਡਾ ਘਰ ਇੰਨਾ ਵੱਡਾ ਹਾਏ ਵੇਖਣੀ ਕਿੰਨਾ ਸੋਹਣਾ ਘਰ ਇਹਨਾਂ ਦਾ ਆ ਪਾਰਕ ਆ ਤੁਹਾਡਾ ਤਾਂ ਬੇੜਾ ਵੀ ਕਾਫੀ ਵੱਡਾ ਹਨਾ ਤੇਰੀ ਮੰਮੀ ਹੋਰੀ ਕਿੱਥੇ ਆ ਸਾਰੇ ਮੰਮੀ ਵਰਗੇ ਸਾਰੇ ਅੰਦਰ ਬੈਠੇ ਆ अच्छा अड्डे बड़े घर च तू कल ही बैठा है ते मैं ऐ कहंदी सी मेरी गल सुन मैं ना जो उन्हां दे गई सी जेलदारां दे मैं ना तेनू कॉल लाउनी आ एक मिनट तेनू कॉल लाउनी आ मैं हाँ मैं कॉल ला ला दूजे नोट ला मैनू कॉल ला के दे दे उहनू मैं गल करनी है बहुत जरूरी नहीं तू मेरी मम्मी तो छित्तर ना पवा दी ਕਿਧਰੇ ਨਹੀਂ ਤੇਰੇ ਛਿੱਤਰ ਪੈਂਦੇ ਮੇਰੀਆਂ ਗੁੱਤਨੀਆਂ ਜੀਆਂ ਨਾ ਪਟਾ ਦੀ ਪੈਣੇ ਹੈਲੋ ਹੈਲੋ ਕੀ ਹੋ ਗਿਆ ਆਵਾਜ਼ ਨਹੀਂ ਸੀ ਆਉਂਦੀ ਤੇ ਮੈਂ ਐ ਕਹਿੰਦੀ ਸੀ ਤੁਹਾਡੀ ਆਵਾਜ਼ ਨਾ ਘੱਟ ਆਉਂਦੀ ਸੀ ਚੱਲ ਕੋਈ ਗੱਲ ਨਹੀਂ ਮੈਂ ਐ ਕਹਿੰਦੀ ਸੀ ਅੱਜ ਨਾ ਮੈਂ ਉਹਨਾਂ ਦੇ ਜੈਲਦਾਰਾਂ ਦੇ ਗਈ ਸੀ ਕੰਮ ਕਰਨ ਤੈਨੂੰ ਮੈਂ ਮਨਾ ਕੀਤਾ ਸੀ ਉਹਨਾਂ ਦੇ ਜਾਣ ਤੋਂ ਤੈਨੂੰ ਪਤਾ ਤਾਂ ਹੈਗਾ ਬੇਬੇ ਧੱਕਾ ਕਰਦੀ ਸੀ ਮੈਨੂੰ ਜਾਣਾ ਪਿਆ ਫਿਰ ਹੁਣ ਫਿਰ ਕੀ ਉਹਨੇ ਮੇਰੇ ਨਾਲ ਬਹੁਤ ਗੰਦੀ ਹਰਕਤ ਕੀਤੀ ਤੇ ਬੇਬੇ ਨੇ ਵੀ ਵੇਖ ਲਿਆ ਮੇਰਾ ਹੱਥ ਫੜ ਲਿਆ ਸੀ ਉਹਨੇ ਤੈਨੂੰ ਮੈਂ ਕਿਹਾ ਸੀ ਨਾ ਉਹ ਕੁਝ ਨਾ ਕੁਝ ਕਰੂਗਾ ਉਹੀ ਗੱਲ ਫਿਰ ਕੀ ਬੇਬੇ ਨੇ ਕਹਿਤਾ ਕਿ ਅਸੀਂ ਨਹੀਂ ਤੇਰੇ ਕੰਮ ਕਰਦੀ ਅੱਜ ਤੋਂ ਬਾਅਦ ਨਾਲੇ ਬੇਬੇ ਨਾ ਉਹਦੀ ਘਰ ਵਾਲੀ ਨੂੰ ਵੀ ਸ਼ਿਕਾਇਤ ਕਰਿਆ ਹੀ ਜਾ ਕੇ ਵੀ ਤੇਰੇ ਘਰ ਵਾਲਾ ਗੰਦੀਆਂ ਹਰਕਤਾਂ ਕਰਦਾ ਸਾਡੀ ਕੁੜੀ ਨਾਲ ਵਧੀਆ ਕੀਤਾ ਹੈਗਾ ਇਹ ਇਹਦੇ ਲਾਇਕ ਸੀਗਾ ਨਾਲੇ ਮੇਰੀ ਗੱਲ ਸੁਣ ਅੱਜ ਤੋਂ ਬਾਅਦ ਉਧਰ ਨੂੰ ਤੁਸੀਂ ਮੂਵ ਹੀ ਨਹੀਂ ਕਰਨਾ ਠੀਕ ਹੈ ਨਾ ਉਧਰ ਨੂੰ ਮੂੰਹ ਤਾਂ ਨਹੀਂ ਕਰਦੇ ਫਿਰ ਹੁਣ ਅਸੀਂ ਅੱਜ ਤੋਂ ਬਾਅਦ ਕੀ ਕਰਾਂਗੇ ਕੋਈ ਹੋਰ ਚਾਰਾ ਵੀ ਨਹੀਂ ਮੇਰੇ ਕੋਲ ਤਾਂ ਕੋਈ ਜੌਬ ਵੀ ਨਹੀਂ ਮੈਨੂੰ ਤਾਂ ਪਤਾ ਵੀ ਨਹੀਂ ਮੈਨੂੰ ਕਿੱਥੋਂ ਜੌਬ ਮਿਲੂਗੀ ਤੈਨੂੰ ਜੌਬ ਕਰਨ ਦੀ ਕੋਈ ਫਿਕਰ ਨਹੀਂ ਠੀਕ ਹੈ ਮੈਂ ਬੈਠਾ ਸਾਰਾ ਕੁਝ ਮੈਂ ਕਰੂੰਗਾ ਤੂੰ ਆਪਦੀ ਬੇਬੇ ਨੂੰ ਕਹਿ ਦੇ ਕਿ ਮੈਨੂੰ ਨਾ ਪਾਰਟ ਟਾਈਮ ਜੌਬ ਮਿਲਦੀ ਹੈ ਠੀਕ ਹੈ ਤੇ ਮੈਂ ਉਹ ਕਰਨ ਜਾਇਆ ਕਰਨੀ ਹੈ 3 ਘੰਟੇ ਤੂੰ ਬਸ ਤੂੰ ਇੱਥੇ ਮੇਰੇ ਕੋਲ ਆ ਜਾ ਕਰੀ ਮੈਂ ਤੈਨੂੰ ਪੈਸੇ ਦੇ ਦਿਆ ਕਰੂੰਗਾ ਠੀਕ ਹੈ ਠੀਕ ਹੈ ਠੀਕ ਹੈ ਚੱਲ ਚੰਗਾ ਮੈਂ ਫਿਰ ਬਾਅਦ ਚ ਗੱਲ ਕਰੂੰਗੀ ਤੇਰੇ ਨਾਲ ਉਹਦੀ ਮੰਮੀ ਨਾ ਆ ਜੇ ਫਿਰ ਜੀਤੀ ਦੀ ਕੋਈ ਗੱਲ ਨਹੀਂ ਨਾਲੇ ਮੇਰੀ ਗੱਲ ਸੁਣ ਜੀਤੀ ਨੂੰ ਸਮਝਾ ਦੀ ਕਿ ਤੇ ਉਹ ਨਾ ਕੋਈ ਗੱਲ ਕਰਦੇ ਆ ਸੀ ਵੈਸੇ ਨਾ ਨਾ ਮੈਂ ਜੀਤੀ ਤਾਂ ਸਿਆਣੀ ਹੈ ਇਹ ਨਹੀਂ ਗੱਲ ਕਰਦੀ ਕੋਈ ਵੀ ਚੰਗਾ ਫਿਰ ਚੱਲ ਧਿਆਨ ਰੱਖੀ ਚੰਗਾ ਬਾਏ ਚੰਗਾ ਬਾਏ ਕਿੱਧਰ ਵਾਗੀ ਜੀਤੀ ਨਹੀਂ ਮੈਂ ਤਾਂ ਆਪਦੀ ਮੰਮੀ ਨੂੰ ਦੇਖਦੀ ਸੀ ਮੈਨੂੰ ਆਏ ਸੀ ਕਿਤੇ ਛਿੱਤਰ ਨਾ ਪੈ ਜਾਣ ਕਰ ਲਈ ਤੂੰ ਗੱਲ ਬਹੁਤ ਥੈਂਕ ਯੂ ਹਾਂ ਗੱਲ ਤਾਂ ਮੈਂ ਕਰ ਲਈ ਤੇ ਉਹਦੀ ਕੋਠੀ ਦੇਖੇ ਕਿੱਡੀ ਵੱਡੀ ਆ ਨਾ ਕੋਠੀ ਤਾਂ ਬਹੁਤ ਸੋਹਣੀ ਆ ਮੈਂ ਤਾਂ ਆਪ ਪਹਿਲੀ ਵਾਰ ਵੇਖੀ ਆ ਨਹੀਂ ਐਡੇ ਵੱਡੇ ਘਰ ਦਾ ਮੁੰਡਾ ਇਹ ਫਿਰ ਤਾਂ ਇਹਦੇ ਕੋਲੇ ਜ਼ਮੀਨ ਵੀ ਬਹੁਤ ਹੋਊਗੀ ਹਾਂ ਐਡੇ ਵੱਡੇ ਘਰ ਦਾ ਤੇ ਨਾਲੇ ਆਪਾਂ ਜ਼ਮੀਨਾਂ ਤੋਂ ਕੀ ਕਰਾਉਣਾ ਅਗਲੇ ਨੂੰ ਜਿੰਨੀ ਜ਼ਮੀਨ ਆਉਂਦੀ ਆ ਨਾਲੇ ਉਹ ਮੈਨੂੰ ਦੱਸਦਾ ਸੀ ਕਹਿੰਦਾ ਸਾਨੂੰ ਨਾ ਦੋਵੇਂ ਭਰਾਵਾਂ ਨੂੰ 10-10 ਕਿੱਲੇ ਆਉਂਦੇ ਨੇ ਹਾਏ ਬੂ ਨਹੀਂ ਮੈਨੂੰ ਤਾਂ ਲੱਗਦਾ ਸੀ ਉਹ ਐਵੇਂ ਹੀ ਆਗਾ ਗਰੀਬ ਜਿਹਾ ਘਰ ਦਾ ਮੁੰਡਾ ਨਹੀਂ ਸੱਚੀ ਉਹਨਾਂ ਕੋਲੇ 20 ਕਿੱਲੇ ਜ਼ਮੀਨ ਆ ਹੋਣਗੇ ਆਪਾਂ ਕੀ ਕਰਨਾ ਉਹਨਾਂ ਦੀ ਜ਼ਮੀਨ ਤੋਂ ਆਪਾਂ ਜ਼ਮੀਨ ਥੋੜੀ ਵੇਖਣੀ ਆ ਮੁੰਡਾ ਵਧੀਆ ਚੱਲ ਠੀਕ ਆ ਚੱਲ ਆਇਆ ਚੱਲੀਏ ਥੱਲੇ ਚੱਲ ਮੈਂ ਘਰੇ ਜਾਣੀ ਅੜੀਏ ਮੈਂ ਬੇਬੇ ਨੂੰ ਕਹਿ ਕੇ ਆਈ ਸੀ ਮੈਂ ਕਿਹਾ ਮੈਂ 2 ਮਿੰਟ ਜੀਤੀ ਕੋਲ ਜਾ ਕੇ ਆਉਣੀ ਆ ਆ ਜਾ ਚਾਹ ਤਾਂ ਪੀਜੀ ਚਾਹ ਦੀ ਤਾਂ ਤੂੰ ਇੰਨੀ ਸ਼ਕੀਨ ਆ ਚੱਲ ਫਿਰ ਚੱਲ ਬੇਬੇ ਬੇਬੇ ਕੀ ਕਰੀ ਜਾਂਦੀ ਆ ਮੈਂ ਤਾਂ ਧਨੀਆ ਤੋੜਦੀ ਸੀ ਮੈਂ ਕਿਹਾ ਸਬਜ਼ੀ ਚ ਪਾ ਲਾਂਗਾ ਥਣੇ ਅੱਛਾ ਹਾਂ ਪਹਿਲੀ ਤੈਨੂੰ ਸਬਜ਼ੀ ਟੈਨਸ਼ਨ ਹੋ ਜਾਂਦੀ ਆ ਉਹ ਪੁੱਤ ਰੋਟੀ ਤਾਂ ਕਾਸੇ ਨਾ ਖਾਣੀ ਹੋਈ ਆ ਨਾ ਤੇ ਮੈਂ ਕਹਿੰਦੀ ਸੀ ਹਾਂ ਖੁਸ਼ਖਬਰੀ ਇੱਕ ਹਾਂ ਪੁੱਤ ਖੁਸ਼ਖਬਰੀ ਕਾਦੀ ਮੈਨੂੰ ਨਾ ਜੌਬ ਦਾ ਆਫਰ ਆਇਆ ਤੇ ਮੈਂ ਚੱਲੀ ਆ ਹੁਣ ਅੱਛਾ ਹਾਂ ਵਾਹ ਧੀਏ ਵਾਹ ਆਪਣੀ ਪਰਮਾਤਮਾ ਨੇ ਸੋਹਣੀ ਸੁਣ ਲਈ ਸੁਣ ਤਾਂ ਲਈ ਬੇਬੇ ਪਹਿਲਾਂ ਮੇਰਾ ਇੰਟਰਵਿਊ ਹੋਊਗਾ ਜੇ ਪਾਸ ਕਰਤਾ ਫਿਰ ਮੈਨੂੰ ਪ੍ਰਾਈਵੇਟ ਜੌਬ ਮਿਲੂਗੀ ਤੇ 10,000 ਰੁਪਏ ਤਨਖਾਹ ਹੈ ਪੂਰੀ ਵਾਹ ਏ ਪਰਮਾਤਮਾ ਆ ਤਾਂ ਤੂੰ ਰੰਗ ਲਾਤੇ ਜਿਹੜੀ ਮੇਰੀ ਧੀ ਦੀ ਸੁਣ ਲਈ ਹੋਰ ਬੇਬੇ ਪਤਾ ਕੀ ਹੈ ਨਾਲੇ ਤਾਂ ਮੈਂ ਆਪਣੀ ਫੀਸ ਦੇ ਹੀ ਜਾਊਂਗੀ ਨਾਲੇ ਤਾਂ ਮੈਂ ਆਪਣੇ ਪੇਪਰ ਦੇ ਲੂੰਗੀ ਤੇ ਨਾਲੇ ਆਪਣੇ ਘਰ ਦਾ ਗੁਜ਼ਾਰਾ ਵੀ ਵਧੀਆ ਚੱਲੀ ਜਾਊਗਾ ਤੇ ਮੇਰੀ ਗੱਲ ਸੁਣ ਹੁਣ ਮੈਂ ਚੱਲੀ ਆ ਤੇ ਮੈਂ ਥੋੜਾ ਲੇਟ ਵੀ ਹੋ ਸਕਦੀ ਆ ਕਿਉਂਕਿ ਇੰਟਰਵਿਊ ਦਾ ਟਾਈਮ ਲੱਗਦਾ ਹੋਰ ਵੀ ਉੱਥੇ ਹੁੰਦੇ ਨੇ ਤੇ ਤੈਨੂੰ ਪਤਾ ਮੇਰੀ ਜੌਬ ਸਿਰਫ 2 ਘੰਟਿਆਂ ਦੀ ਹੋਇਆ ਕਰੂਗੀ ਅੱਛਾ ਚੱਲ ਕੋਈ ਗੱਲ ਨਹੀਂ ਪੁੱਤ ਟਾਈਮ ਦੀ ਤਾਂ ਕੋਈ ਗੱਲ ਨਹੀਂ ਪਰ ਤੂੰ ਗੌਰ ਨਾਲ ਜਾਈ ਧੀਏ ਬੇਬੇ ਤੂੰ ਮੇਰੀ ਟੈਨਸ਼ਨ ਨਾ ਲੈ ਮੈਂ ਆ ਜਾਊਂਗੀ ਆਪੇ ਤੇ ਨਾਲੇ ਮੇਰੇ ਉਧਰ ਸਬਜ਼ੀ ਸੁਬਜ਼ੀ ਰੋਟੀ ਬਣਾ ਕੇ ਰੱਖੀ ਕੋਈ ਨਾ ਤੇਰੇ ਹੱਥ ਦੀ ਰੋਟੀ ਹੋਊਗੀ ਆ ਕੇ ਉਹ ਪੁੱਤ ਨਾਲੇ ਲੱਡੂ ਲੈ ਕੇ ਆਉਂਗੀ ਤੇਰੇ ਹੱਥ ਚੰਗਾ ਪੁੱਤ ਚੰਗਾ ਜਾ ਵਗ ਜਾ ਆ ਤਾਂ ਪਰਮਾਤਮਾ ਨੇ ਬਹੁਤ ਸੋਹਣੀ ਸੁਣ ਲਈ ਦੇਖ ਲੈ ਉਹਨਾਂ ਦਾ ਮੁੰਡਾ ਤਾਂ ਕਹਿੰਦਾ ਸੀ ਸਾਡੇ ਸਿਰ ਤੇ ਚੁੱਲ੍ਹਾ ਚੱਲਦਾ ਇਹ ਤਾਂ ਪਰਮਾਤਮਾ ਦੇ ਹੱਥ ਆ ਗੱਲ ਇਹ ਤਾਂ ਕੀ ਪਤਾ ਕਿਹੜੇ ਵਾਲੇ ਪਰਮਾਤਮਾ ਕਿਸੇ ਦੀ ਸੁਣ ਸਕਦਾ ਗਰੀਬ ਦੀ ਉਹ ਬੈਠੀ ਆ ਵੇਖੀ ਲਕਾਸ਼ ਨਾਲ
वीरे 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 मेरी गल सुन लो। हां ਤੁਸੀਂ ਆਕਾਸ਼ ਦੇ ਭਰਾ ਹੋ ਨਾ? ਹਾਂ ਤੁਸੀਂ ਕੌਣ? ਵੀਰੇ ਮੈਂ ਆਕਾਸ਼ ਨਾਲ ਹੀ ਪੜ੍ਹਦੀ ਆ। ਦੱਸੋ ਸਾਡੇ ਨਾਲ ਇੱਕ ਕੁੜੀ ਪੜ੍ਹਦੀ ਹੈ ਨਾ ਚੰਨੋ, ਤੁਸੀਂ ਜਾਣਦੇ ਹੋਵੋਗੇ, ਜਿਹਦੀ ਮੰਮੀ ਤੁਹਾਡੇ ਘਰੇ ਆ ਕੇ ਬੇਇੱਜ਼ਤੀ ਕਰਕੇ ਗਈ ਸੀ। ਹਾਂ ਉਹ ਦੇਖੋ ਆਕਾਸ਼ ਨਾਲ ਬੈਠੀ ਆ ਪਾਰਕ 'ਚ। ਤੇ ਨਾਲੇ ਵੀਰੇ ਮੈਂ ਤੁਹਾਨੂੰ ਦੱਸਾਂ, ਉਹਨਾਂ ਦਾ ਘਰ ਦਾ ਗੁਜ਼ਾਰਾ ਤਾਂ ਹੁੰਦਾ ਨਹੀਂ, ਉਹਦੀ ਮੰਮੀ ਨੂੰ ਤਾਂ ਕੰਮ ਤੋਂ ਹਟਾਤਾ ਸੀਗਾ ਜਿੰਨਾ ਦੇ ਉਹ ਕਰਦੀ ਸੀ ਕੰਮ, ਤੇ ਆਕਾਸ਼ ਉਹਨੂੰ ਹੁਣ ਸਾਰੇ ਪੈਸੇ ਦਿੰਦਾ, ਉਹਨਾਂ ਦਾ ਸਾਰਾ ਖਰਚਾ ਚੱਕਦਾ। ਆਕਾਸ਼ ਹਾਂ ਪੈਸੇ ਵੀ ਦੇਣ ਲੱਗ ਗਿਆ ਉਹਨੂੰ। ਹਾਂ ਆਪਦਾ ਘਰ ਲਟਾਈ ਜਾਂਦਾਗਾ। ਜੇ ਮੇਰੀ ਗੱਲ ਤੇ ਯਕੀਨ ਨਹੀਂ ਆਉਂਦਾ ਤੁਸੀਂ ਆਪ ਜਾ ਕੇ ਦੇਖ ਲਓ। ਚਲ ਮੈਂ ਦੇਖਦਾ। ਮੇਰੀ ਗੱਲ ਸੁਣ, ਹੁਣ ਦੱਸ ਮੈਨੂੰ ਤੂੰ ਸਾਰੀ ਗੱਲ, ਕੀ ਗੱਲ ਹੋਈ ਹੈ? ਨਾਲੇ ਆ ਤਾਂ ਤੇਰੀ ਮੰਮੀ ਨੇ ਵਧੀਆ ਕਰਿਆ ਪਤਾ, ਜਿਹੜਾ ਉਹਨਾਂ ਦੇ ਹਟ ਗਏ ਤੁਸੀਂ। ਵਧੀਆ ਤਾਂ ਕੀਤਾ, ਨਾਲੇ ਤੂੰ ਕਿੰਨਾ ਕੁ ਟਾਈਮ ਮੈਨੂੰ ਪੈਸੇ ਦਿੰਦਾ ਰਹੇਗਾ, ਐਵੇਂ ਥੋੜੀ ਗੁਜ਼ਾਰਾ ਚੱਲਣਾ, ਨਾਲੇ ਮੈਂ ਤੇਥੋਂ ਕਿੰਨਾ ਕੁ ਟਾਈਮ ਪੈਸੇ ਲੈਂਦੀ ਰਹੂੰਗੀ, ਸਹੀ ਨਹੀਂ ਲੱਗਦਾ ਇਹ। ਓ ਯਾਰ ਕੁਛ ਨਹੀਂ ਹੁੰਦਾ, ਕਿਤੇ ਨਹੀਂ 10-15 ਹਜ਼ਾਰ ਨਾਲ ਅਸੀਂ ਨੰਗ ਹੁੰਦੇ, ਐਵੇਂ ਨਾ ਸੋਚਿਆ ਕਰ। ਨਾਲੇ ਤੂੰ ਤਾਂ ਮੇਰੀ ਹੋਈ ਆ, ਕੋਈ ਗੱਲ ਨਹੀਂ, ਜੇ ਮੈਂ ਤੈਨੂੰ ਪੈਸੇ ਦੇਤੇ ਆਪਦੇ ਤੇ ਲਾਤੇ, ਇੱਕੋ ਗੱਲ ਹੀ ਹੈ। ਗੱਲ ਤਾਂ ਇੱਕੋ ਹੀ ਆ, ਫਿਰ ਵੀ ਚੰਗਾ ਨਹੀਂ ਨਾ ਲੱਗਦਾ ਐਵੇਂ। ਬਸ ਤੂੰ ਫਿਕਰ ਨਾ ਕਰਿਆ ਕਰ ਇਸ ਗੱਲ ਦੀ, ਤੂੰ ਆ ਜਾਇਆ ਕਰ ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਤੇ ਮੈਨੂੰ ਦੱਸ ਦਿਆ ਕਰ ਬੇਝਿਜਕ, ਮੈਂ ਤੈਨੂੰ ਆਪੇ ਦਵਾ ਦਿਆ ਕਰੂੰਗਾ। ਉਹ ਤਾਂ ਕੋਈ ਨਾ, ਮੈਂ ਦੱਸ ਦਿਆ ਕਰੂੰਗੀ। ਤੂੰ ਹਾਂ ਬਈ, ਉਹ ਸ਼ਰਮਤਾ ਮੇਰੇ ਕੋਲ ਆਸਤੇ ਕਰਦਾ ਤਾਂ ਪਾਰਕ ਤੇ ਬੈਠਾ ਤੂੰ। ਨਾ ਤੂੰ ਕੋਣ ਉਹਨੇ ਬੋਲਣ ਵਾਲਾ, ਜਵਾਨ ਸਵਾਲ ਕੇ ਬੋਲ, ਐਵੇਂ ਕਿਸੇ ਦੀ ਏਰੇ ਗੇਰੇ ਦੀ ਜ਼ਰੂਰਤ ਨਹੀਂ ਹੈਗੀ ਵੀ ਆ ਕੇ ਕਾਸ਼ ਨੂੰ ਬੋਲੂਗਾ, ਇਹ ਤੂੰ ਚੁੱਪ ਕਰਕੇ ਬਗ ਜਾ, ਮੈਂ ਤੋਂ ਉਹਨੂੰ ਸੁਣ ਲਈ ਆਇਆ ਵੱਡਾ, ਜਿਹੜਾ ਵੀ ਅੰਦਰ ਮੂੰਹ ਤੱਕ ਨਹੀਂ ਬੋਲੂਗਾ। ਚੁੱਪ ਕਰ ਜਾ ਬਸ, ਜਾ ਇੱਥੋਂ, ਬਕਵਾਸ ਨਹੀਂ ਕਰਨੀ ਮੇਰੇ ਕੋਲ। ਚੁੱਪ ਕਰ, ਤੂੰ ਵੀ ਚੁੱਪ ਕਰਕੇ ਸੁਣਦਾ ਰਹਿਣਾ, ਬੋਲ ਨਹੀਂ ਸਕਦਾ ਤੂੰ, ਖੜਾ ਬੋਲੀ ਜਾਂਦਾ ਤੈਨੂੰ। ਆਸ਼ਕੀ ਆਸ਼ਕੀ ਨਾ ਆਸ਼ਕੀ ਅਸੀਂ ਕਿਹੜੀ ਗੱਲ ਕਰਤੀ, ਚੁੱਪ ਕਰਕੇ ਬਗ ਜਾ, ਤੂੰ ਮੈਂ ਤੋਂ ਹੋਰ ਕੁਛ ਸੁਣ ਲਈ। ਪਹਿਲੀ ਮੈਨੂੰ ਬਹੁਤ ਗੁੱਸਾ ਚੜਿਆ ਹੋਇਆ, ਕੀ ਹੋਣ ਮੈਂ ਕਰ ਲੈਣਾ, ਬੈਠਾ ਬੋਲ, ਇਹਨੂੰ ਕਹਿ ਦੇ ਬਗ ਜਾ ਇੱਥੋਂ। ਬਗ ਜਾ ਯਾਰ, ਚੱਲ ਤੂੰ ਐਂ ਕਰ ਗਾ, ਤੂੰ ਮੈਂ ਦੱਸ ਬਗ ਜਾ ਰੋ। ਉਹ ਕੀ ਕਹਿੰਦਾ ਆਈ ਕਰੇ, ਇਹਦਾ ਕੀ ਮਤਲਬ ਹੋਇਆ? ਤੂੰ ਗੱਲ ਤਾਂ ਸੁਣ ਲੈ ਮੇਰੀ, ਤੈਨੂੰ ਮੈਂ ਰੋਕ ਜਾਣਾ, ਚੁੱਪ ਕਰ ਜਾ। ਭਰਾ ਕਿਵੇਂ ਚੁੱਪ ਕਰ ਜਾ? ਭਰਾ ਸੀ ਮੇਰਾ ਵੱਡਾ, ਉਹ ਭਰਾ ਸੀ ਤੇਰਾ? ਤੂੰ ਮੈਨੂੰ ਦੱਸਿਆ ਕਿਉਂ ਨਹੀਂ ਵੀ ਤੇਰਾ ਭਰਾ ਸੀਗਾ? ਕੁਣੀਆਂ ਤਾਂ ਮਾਰੀ ਇਹਨਾਂ ਨੂੰ, ਹੋਰ ਦੱਸ ਕਿਵੇਂ ਦੱਸਾਂ? ਹਾਏ ਮੇਰੇ ਵੀ ਗੱਲ ਪੈ ਗਈ ਬਿਨਾਂ ਗੱਲ ਤੋਂ। ਕੀ ਸੋਚੂਗਾ ਅਗਲਾ ਵੀ ਕਿੰਨਾ ਬੋਲਦੀ ਹੈ, ਦੇਖੀ ਪਾਗਲ ਜੀ ਕਿਵੇਂ ਬੋਲਦੀ ਸੀ, ਮੈਂ ਤਾਂ ਕਿੰਨਾ ਕੁਛ ਬੋਲ ਗਈ, ਉਹਨੂੰ ਗਵਾਰ ਗੂਰ ਵੀ ਕਿੰਨਾ ਕੁਛ ਕਹਿ ਗਈ। ਮੇਰੀ ਗੱਲ ਸੁਣ, ਤੂੰ ਜਾ ਹੁਣ ਘਰੇ, ਮੈਂ ਵੀ ਜਾ ਕੇ ਦੇਖਦਾ ਕੀ ਗੱਲ ਹੋਊਗੀ ਹੁਣ, ਕੀ ਨਹੀਂ ਹੋਣੀ। ਕਦੇ ਤਾਂ ਮੈਂ ਜਾਣੀ ਉਹਨੂੰ, ਮੇਰੇ ਵੱਲੋਂ ਸੌਰੀ ਕਹਿ ਦੀ ਵੀ ਉਹ ਤਾਂ ਉਹਨੂੰ ਤਾਂ ਪਤਾ ਨਹੀਂ ਸੀ ਐਵੇਂ ਬੋਲ ਕਰਦਾ। ਤਾਂ ਮੇਰਾ ਉਹ ਹੀ ਨਹੀਂ ਲਾ ਕੇ ਖਾਂਦਾ, ਠੀਕ ਹੈ? ਆਪਾਂ ਇਹਦੀ ਟੈਨਸ਼ਨ ਨਹੀਂ ਲੈਣੀ, ਜੇ ਬਾਹਲਾ ਬੋਲਣ ਲੱਗੇ ਅੱਡ ਹੋ ਜਾਾਂਗੇ ਦੋਨੇ ਆਣੇ। ਚੰਗਾ ਜਾਣੀ ਆ। ਚੱਲ ਚੰਗਾ ਜਾ, ਮੈਂ ਵੀ ਦੇਖ ਲਾਂਗਾ ਕਿ ਕੀ ਬਣਦਾ। ਦੱਸਣਾ ਹਾਂਜੀ। ਓਰੇ ਯਾਰ ਇੱਕ ਮਿੰਟ, ਕੀ ਐਡੀ ਦੂਰੋਂ ਵਾਜਾਂ ਮਾਰਦੇ ਆਉਂਦੇ ਹੋ ਤੁਸੀਂ, ਨੇੜੇ ਆ ਕੇ ਗੱਲ ਕਰ ਲਓ। ਮੈਨੂੰ ਗੁੱਸਾ ਬਹੁਤ ਚੜਿਆ, ਉਹ ਆਪਣਾ ਨਾਲ ਦੇਖ ਲਾ ਵੱਡਾ ਆਸ਼ਕ, ਪਾਰਕ 'ਚ ਬੈਠਾ ਕੁੜੀ ਨਾਲ, ਕਿਸੇ ਨਾਲ ਕੁੜੀ ਨਾਲ? ਆਹੋ ਕਿਹੜੀ ਕੁੜੀ? ਮੈਨੂੰ ਕੀ ਪਤਾ ਕੌਣ ਪਿਆ ਬੋਲਦੀ ਸੀ ਚੱਪਰ ਚੱਪਰ ਮੇਰੇ ਮੂਹਰੇ। ਹਾਏ ਮੈਂ ਮਰ ਜਾ, ਜਿਹੜੀ ਗੱਲ ਦਾ ਡਰ ਸੀ ਉਹੀ ਕਰਤੀ ਉਹਨੇ ਤਾਂ ਕਲੈਣੇ ਨੇ। ਮਾਂ ਕੀ ਹੋ ਗਿਆ? ਆ ਦੇਖ ਲੈ ਤੇਰਾ ਪੁੱਤ ਚੰਦ ਚਾੜਦਾ ਫਿਰਦਾ। ਕੀ ਹੋ ਕੀ ਗਿਆ? ਉਹ ਛੋਟਾ ਪਾਰਕ 'ਚ ਬੈਠਾ ਕਿਸੇ ਕੁੜੀ ਨਾਲ। ਹਾਏ ਵੀ ਕਿਤੇ ਉਹੀ ਕੁੜੀ ਨਾ ਹੋਵੇ ਜਿਹਦੀ ਮਾਂ ਆਪਣੇ ਘਰੇ ਆਈ ਸੀ। ਮੈਨੂੰ ਨਹੀਂ ਪਤਾ ਕਿਹੜੀ ਆ, ਐਡਾ ਚੱਪਰ ਚੱਪਰ ਬੋਲਦੀ ਤੇ ਐਡਾ ਡੰਡਾ ਲੱਗਿਆ ਦੀ ਏ। ਦੇ ਲੋ ਖੋਲੋ ਨੂੰ, ਹੋਰ ਖੋਲ ਦਿੱਤੀ ਸੀ ਤਾਂ ਹੀ ਤਾਂ ਸਰਚ ਗਲੀਆਂ ਕਰਦਾ, ਪੂਰੇ ਪਿੰਡ 'ਚ ਜਲੂਸ ਕਢਾ ਕੇ ਰੱਖਦਾ ਉਹਨੇ। ਹੁਣ ਮੈਂ ਕਿਹੜਾ ਉਹਨੂੰ ਪੁੱਤ ਕਿਹਾ ਸੀ ਤੂੰ ਬਾਹਰ ਜਾ ਕੇ ਆਏ ਕਰ। ਹਲੋ ਮੇਰੀ ਗੱਲ ਸੁਣ ਲਾ ਨਾ, ਤੁਸੀਂ ਉਹਨੂੰ ਗਲਮੇ ਤੋਂ ਫੜ ਕੇ ਘਰੇ ਕਿਹੜੀ ਸਕੇ ਲਿਆਉਣਾ ਸੀ? ਮੇਰੀ ਗੱਲ ਸੁਣ ਲਾ, ਉਹ ਕੁੜੀ ਨੂੰ ਐਡੀ ਚਾਂਟਾ ਜਿਹਦੇ ਨਾਲ ਬੈਠਾ ਦਿਓ, ਜੇ ਘਰ ਘਰ ਹੀ ਪਵਾੜ ਪਵਾ ਦਿਓ ਘਰ 'ਚ ਸਾਰੇ। ਫਿਰ ਹੁਣ ਹੋਰ ਕੀ ਹੱਲ ਹੋ ਸਕਦਾ ਹੁਣ? ਭਾਬੀ ਮੇਰੀ ਗੱਲ ਸੁਣ ਲਾ, ਮੈਂ ਬਾਈ ਨੂੰ ਕੁਛ ਨਹੀਂ ਕਿਹਾ, ਇਹਨੂੰ ਪੁੱਛ ਲਾ ਚਾਹੇ ਜਿਹੜੇ ਮੈਨੂੰ ਬੋਲਦੇ ਤੇ ਉਹਨੇ ਤਾਂ ਕੁਝ ਕਹਿਣ ਦਾ ਕੀ? ਕਹਿਣ ਦੀ ਗੱਲ ਨਹੀਂ, ਤੂੰ ਕੀ ਲੱਛਣ ਕੀ ਕਰਦਾ ਫਿਰਦਾ ਕੁੜੀਆਂ ਨੂੰ ਮਿਲਣ ਜਾਂਦਾ ਕਾਲ ਸਕੂਲ? ਓ ਭਾਬੀ ਮੇਰੀ ਗੱਲ ਸੁਣ ਲੈ, ਕੋਈ ਇਹ ਜੀ ਗੱਲ ਨਹੀਂ ਹੈਗੀ ਬਾਈ, ਉਹਨੂੰ ਨਾ ਤੂੰ ਪਤਾ ਨਹੀਂ ਸੀਗਾ ਤੈਨੂੰ ਵੀ ਮੰਮੀ ਕੀ ਚੁੱਪ ਕਰੀ ਖੜੀਆਂ ਮਾਰਨਾ ਚ ਬੇੜੇ ਦੇ ਮੂੰਹ ਤੇ।
ਕਿਉਂ ਭਾਬੀ ਘਰੇ ਕਲੇਸ਼ ਪਾਉਣੀ ਹੁੰਦੀ ਆ ਮੇਰੀ ਗੱਲ ਤਾਂ ਤੂੰ ਤਾਂ ਚੁੱਪ ਨਹੀਂ ਰਹਿਣਾ ਸੁਣ ਕੇ ਨਹੀਂ ਹੁੰਦੇਗੇ ਵਿੱਚ ਪੇੜਾ ਮਾਰਨਾ ਤਾਂ ਮਸਲੇ ਹੱਲ ਹੋ ਜਾਣਗੇ ਉਹ ਮੇਰੀ ਗੱਲ ਨਹੀਂ ਐ ਮੈਂ ਕੋਈ ਨਹੀਂ ਤੂੰ ਤਾਂ ਹੀ ਚੰਬੜਾਇਆ ਤਾਂ ਹੀ ਸਿਰ ਚਕਲੀਆਂ ਕਰਦਾ ਗੱਲ ਤਾਂ ਸੁਣ ਮੇਰੀ ਉਹ ਬਾਈ ਤੈਨੂੰ ਜਾਣਦੀ ਨਹੀਂ ਸੀ ਤੂੰ ਕੌਣ ਆ ਜੇ ਉਹਨੂੰ ਪਤਾ ਹੁੰਦਾ ਨਾ ਵੀ ਤੂੰ ਮੇਰਾ ਭਰਾ ਤਾਂ ਤੇਰੇ ਉਹ ਪੈਰੀ ਹੱਥ ਲਾਉਂਦੀ ਨਾ ਫਿਰ ਵੀ ਜਾਣਦੀ ਨੂੰ ਉਹਨੂੰ ਇਹਦੇ ਇਹਦੇ ਹਰੇਕ ਨੂੰ ਮੈਨੂੰ ਨਹੀਂ ਪਤਾ ਮੰਮੀ ਮੇਰੀ ਗੱਲ ਸੁਣ ਲਾ ਮੈਂ ਉਸ ਕੁੜੀ ਨੂੰ ਪਿਆਰ ਕਰਦਾ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਵੇ ਕੋਈ ਚੱਜ ਦੀ ਕੁੜੀ ਤਾਂ ਦੇਖ ਲੈਂਦਾ ਕਿਉਂ ਸਾਡੀ ਮਿੱਟੀ ਪਲੀਤ ਕਰਨ ਲੱਗ ਗਿਆਗਾ ਨਾ ਮੇਰੀ ਗੱਲ ਸੁਣ ਉਹ ਦੋ ਕੰਡੇ ਦੇ ਕੁੜੀ ਨੇ ਤੇਰੇ ਮੇਰੇ ਨਾਲ ਨਾ ਕੁਝ ਬੋਲ ਗਈ ਉੱਥੇ ਬੈਠਾ ਮਿਲ ਮਿਲ ਕਰੀ ਗਿਆ ਬਾਈ ਮੇਰੀ ਗੱਲ ਸੁਣ ਲਾ ਜਦੋਂ ਮੈਂ ਉਹਨੂੰ ਦੱਸਿਆ ਨਾ ਵੀ ਤੂੰ ਮੇਰਾ ਭਰਾ ਸੀਗਾ ਉਹਨੇ ਮੇਰੇ ਤੋਂ ਮਾਫੀ ਮੰਗੀ ਆ ਕਹਿੰਦੀ ਜਾ ਕੇ ਆਪਦੇ ਭਾਈ ਨੂੰ ਕਹਿ ਦੀ ਮੇਰੇ ਵੱਲੋਂ ਸੌਰੀ ਤੂੰ ਗੱਲ ਤਾਂ ਸੁਣ ਲਾ ਯਾਰ ਮੇਰੀ ਤੂੰ ਤਾਂ ਉੱਥੇ ਬੈਠਾ ਦੇਖ ਕੇ ਨਾਲ ਦੀ ਨਾਲ ਘਰੇ ਭੱਜਿਆ ਆ ਆ ਕੇ ਬਾਬੇ ਬਿਆਰ ਦੇ ਕੋਲ ਚੁਗਲੀ ਕਰਤੀ ਮੇਰੀ ਆ ਕੇ ਉਹ ਗੱਲ ਚੁਗਲੀ ਦੀ ਨਹੀਂ ਹੈਗੀ ਚੰਗਾ ਚੁਗਲੀ ਕਰਤੀ ਨਾਲ ਬੜੇ ਸੁਪਨੇ ਤੂੰ ਫੜਦਾ ਨਾ ਵੀ ਵਿਆਹ ਕੇ ਲਿਆਉਂਦਾ ਇਹ ਸੋਚ ਲੈ ਨਾਲ ਮੇਰੀ ਅੱਟਾ ਕਦੇ ਚਾਰਾਂ ਨੂੰ ਲੱਗਦੀ ਹੁੰਦੀ ਆ ਉਹ ਬਾਈ ਮੂੰਹ ਸੰਭਾਲ ਕੇ ਗੱਲ ਕਰ ਠੀਕ ਹੈ ਨਾਲ ਦੀ ਮੂੰਹ ਸੰਭਾਲ ਕੇ ਗੱਲ ਕਰ ਪਿਆਰ ਕਰਦਾ ਮੈਂ ਉਹਨੂੰ ਪਿਆਰ ਕਰਦਾ ਉੱਥੇ ਕਿੱਥੋਂ ਬੋਲਿਆ ਨਹੀਂ ਗਿਆ ਤੂੰ ਵੀਰੇ ਕੀ ਬੋਲਦਾ ਮੈਂ ਕੀ ਬੋਲਦਾ ਤੇਰੇ ਸਾਹਮਣੇ ਮੈਨੂੰ ਇਹਨਾਂ ਕੁਝ ਬੋਲ ਕੇ ਤੈਨੂੰ ਸ਼ਰਮ ਨਹੀਂ ਆਈ ਕਿੱਥੇ ਉਹਨੂੰ ਤਾਂ ਨਹੀਂ ਪਤਾ ਸੀ ਜਿਹੜਾ ਇਹਨੂੰ ਬੋਲੀ ਆ ਤੈਨੂੰ ਤਾਂ ਪਤਾ ਤੀ ਚੁੱਪ ਤਾਂ ਕਰਾ ਸਕਦਾ ਸੀ ਕੀ ਚੁੱਪ ਕਰਾਉਂਦਾ ਮੈਂ ਤਾਂ ਆਈ ਬੱਟੀ ਇਹਨਾਂ ਬੋਲ ਕੇ ਤੁਰ ਗਈ ਤੈਨੂੰ ਅਕਲ ਨਹੀਂ ਆਈ ਮਾਰਦਾ ਚਪੇੜਾ ਮੂੰਹ ਤੇ ਫਿਰ ਉਹਦੇ ਮੇਰੀ ਗੱਲ ਸੁਣ ਲੈ ਜੇ ਵਿਆਹ ਕਰਾਉਣਾ ਕੁੜੀ ਚੱਜ ਦੀ ਹੋਵੇ ਜਿਹੜੀ ਆਪਣੇ ਬਰਾਬਰ ਦੀ ਵੀ ਹੋਵੇ ਤੇਰੇ ਨਾਲ ਖੜੀ ਹੋ ਜੇ ਨੂੰ ਅਸੀਂ ਨਹੀਂ ਘਰੇ ਵੜਨ ਦੇਣਾ ਮੇਰੀ ਗੱਲ ਸੁਣ ਲਓ ਆ ਲੈਵਲ ਲੂਵਲ ਨਾ ਤੁਸੀਂ ਚੈੱਕ ਕਰ ਦਿਓ ਮੈਂ ਨਹੀਂ ਚੈੱਕ ਕਰਦਾ ਨਾਲੇ ਇੱਕ ਗੱਲ ਹੋਰ ਜੇ ਤੁਸੀਂ ਸਾਰਿਆਂ ਨੇ ਮੈਨੂੰ ਪਿਆਰ ਦਿੱਤਾ ਹੁੰਦਾ ਨਾ ਤਾਂ ਮੈਨੂੰ ਲੋੜ ਨਹੀਂ ਪੈਣੀ ਸੀ ਬਾਹਰ ਜਾ ਕੇ ਕਿਤੇ ਪਿਆਰ ਭਾਲਣ ਦੀ ਨਾ ਐਡਾ ਤੂੰ ਹੀ ਬਿਨਾਂ ਪਿਆਰ ਤੋਂ ਹੋ ਗਿਆ ਜੇ ਮਾਂ ਨੇ ਪਾਲੇ ਤਾਂ ਹੀ ਐਡਾ ਹੋ ਗਿਆ ਆਹੋ ਮੇਰੇ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ ਸਿਰੇ ਦੀ ਗੱਲ ਠੀਕ ਹੈ ਵਿਆਹ ਮੈਂ ਉਸੇ ਕੁੜੀ ਦੇ ਨਾਲ ਕਰਾਉਣਾ ਚਾਹੇ ਕੁਛ ਮਰਜ਼ੀ ਕਰ ਲਓ ਮੈਂ 20 ਸਾਲ ਦਾ ਹੋ ਗਿਆ ਆਪਦੀ ਮਰਜ਼ੀ ਨਾਲ ਕੋਰਟ ਮੈਰਿਜ ਕਰਾ ਸਕਦਾ ਘਰੇ ਨਾ ਵੜੀ ਜੇ ਵਿਆਹ ਕਰਾ ਲਿਆ ਜੇ ਤੁਹਾਨੂੰ ਚਾਹਦਾ ਮੇਰਾ ਕੋਈ ਮਰਜ਼ੀ ਕਰ ਲਿਓ ਵਿਆਹ ਕਰਾ ਸਕਦੇ ਨਾ ਤੇ ਇਸ ਘਰ ਚ ਨਹੀਂ ਉਹ ਆ ਸਕਦੀ ਜਿੰਨਾ ਚਿਰ ਮੈਂ ਜਿਉਣੀ ਆ ਹੁਣ ਲੈ ਲੈ ਗੱਲਾਂ ਨਾ ਲੈਵਲ ਤਾਂ ਉਹ ਉੱਥੇ ਦੇਖ ਲੈ ਕਿ ਜਿਹੜਾ ਬੋਲਦੇ ਸੀ ਉੱਥੇ ਬਾਈ ਤੂੰ ਤਾਂ ਮੇਰੇ ਨਾਲ ਗੱਲ ਹੀ ਨਾ ਕਰ ਮੈਂ ਬਾਰਾ ਤੂੰ ਕਰ ਲੈ ਠੀਕ ਹੈ ਕਰਨਾ ਗੱਲ ਇਹ ਮੈਂ ਵੱਡੇ ਡੀਸੀ ਨਾਲ ਦੇਖ ਲਾ ਮੰਮੀ ਕਿਵੇਂ ਰੋ ਮਾਰਦਾ ਸਾਰੇ ਟੱਬਰ ਤੇ ਮੇਰੀ ਗੱਲ ਸੁਣੋ ਉਹਨਾਂ ਲੜਾਈ ਕਰਨ ਦਾ ਕੋਈ ਫਾਇਦਾ ਨਹੀਂਗਾ ਕੋਈ ਮਾੜੀ ਮੋਟੀ ਸਕੀਮ ਲਾਓ ਵੀ ਕਿਵੇਂ ਕੋਈ ਹੱਲ ਹੋਵੇ ਸਕੀਮ ਲਾਓ ਫਿਰ ਕਹੀਏ ਕਿਸੇ ਨੂੰ ਰਿਸ਼ਤਾ ਕਰਾ ਦਿੰਦੇ ਨੂੰ ਮੇਰੀ ਗੱਲ ਸੁਣੋ ਮੈਂ ਤਾਂ ਕਹਿੰਦੀ ਆਪਾਂ ਇਹਦਾ ਵਿਆਹ ਕਰ ਦਿੰਦੇ ਹਾਂ ਐਂ ਨਹੀਂ ਇਹਨੇ ਲੋਟ ਆਉਣਾ ਹਾਂ ਹਾਂ ਮੰਮੀ ਐਂ ਕਰਨਾ ਪਊ ਕਰੋ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਾਊਗਾ ਇਹਨੂੰ ਕੋਈ ਰਿਸ਼ਤਾ ਮੈਂ ਕਰਦੀ ਹਾਂ ਫੋਨ ਕਿਸੇ ਨੂੰ ਕਰ ਲਓ ਜਾ ਕੇ ਮੇਰੀ ਗੱਲ ਸੁਣੋ ਉਹ ਕੁੜੀ ਬਹੁਤ ਤੇਜ਼ ਆ ਦਰਸ਼ਨ ਮੈਂ ਪਾਰਕ 'ਚ ਦੇਖ ਕੇ ਆਇਆ ਆਪ ਚਵਰ ਚਵਰ ਬੋਲਦੀ ਆ ਇੱਥੇ ਆ ਗਈ ਤੇਰੇ ਨਾਲ ਤਾਂ ਇੱਕ ਮਿੰਟ ਨਹੀਂ ਕੱਟ ਲਾਉਣਾ ਜਸ ਤੁਸੀਂ ਕੀ ਦੱਸਦੇ ਹੋ ਉਹਦੀ ਮਾਂ ਆਈ ਸੀ ਜਿੰਨਾ ਉਹ ਬੋਲ ਕੇ ਗਈ ਉਹੀ ਜੀ ਉਹਦੀ ਧੀ ਹੋਣੀ ਨਾਲੇ ਗੱਲ ਇੱਕ ਹੋਰ ਉਹ ਕੁੜੀ ਲੱਗੀ ਮੈਨੂੰ ਲਾਲਚਨ ਠੀਕ ਆ ਮੈਨੂੰ ਲੱਗਦਾ ਜਮੀਨ ਜਮੀਨ ਦੀ ਮਾਰੀ ਫਿਰਦੀ ਇਹਦੇ ਮਗਰ ਇੱਥੇ ਆ ਗਈ ਆਪਣੇ ਘਰੇ 2 ਮਿੰਟਾਂ 'ਚ ਕੰਮ ਤਾਂ ਕਰਾ ਦੇ ਹੋ ਲੈਣੇ ਹੋ ਮੈਂ ਉਹਦਾ ਰਿਸ਼ਤਾ ਹੀ ਨਹੀਂ ਹੋਣ ਦਿੰਦੀ ਐਂ ਕਿਵੇਂ ਬੰਡਾ ਲੂਗੀ ਸਾਰਾ ਕੁਝ ਆਪਣੇ ਆ ਤੁਸੀਂ ਨਾ ਟੈਨਸ਼ਨ ਆਪਾਂ ਨੂੰ ਸਕੀਮ ਲਾਉਣੀ ਪਊ ਕੋਈ ਐ ਨਹੀਂ ਸਰਦਾ ਲਾ ਲੈਣੇ ਆ ਫਿਰ ਮੇਰੇ ਲਵੇ ਹੈਗੀ ਇੱਕ ਸਕੀਮ ਤੁਸੀਂ ਟੈਨਸ਼ਨ ਨਾ ਲਓ ਆਰਾਮ ਤੇ ਜਾਓ ਤੇ ਰੈਸਟ ਕਰੋ ਦੇਖੋ ਉਹਨੂੰ ਕੀ ਹਵਾ ਖਰਾਬ ਹੋਈ ਉਹਦੀ ਜਾਓ ਆਹੀ ਲੱਗਦਾ ਵੀਡੀਓ ਕਾਲ ਤੇ ਤਾਂ ਆਹੀ ਕੋਠੀ ਜੀ ਦਿਖਾਉਂਦਾ ਸੀਗਾ ਚਲਦੀ ਆ ਮੈਂ ਓਏ ਬੂ ਕਿੱਡੀ ਵੱਡੀ ਕੋਠੀ ਆ ਮੈਂ ਤਾਂ ਭੋਲੂ ਜੀ ਨੂੰ ਹੀ ਸਮਝਦੀ ਸੀ ਵੀ ਗਰੀਬ ਜੇ ਕਰਦਾ ਗਾ ਚੱਲ ਗਾਂ ਜਾਂਦੀ ਆ ਆਂਟੀ ਆਂਟੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕਿਵੇਂ ਹੋ ਠੀਕ ਹੈ ਮੈਂ ਤੁਹਾਨੂੰ ਪਛਾਣਿਆ ਨਹੀਂ ਰਾਜੇ ਆਂਟੀ ਮੈਂ ਆਕਾਸ਼ ਨਾਲ ਪੜ੍ਹਦੀ ਹਾਂ ਅੱਛਾ ਹਾਂਜੀ ਕਿਤੇ ਤੂੰ ਉਹੀ ਕੁੜੀ ਤਾਂ ਨਹੀਂ ਜਿਹਦੇ ਮਗਰ ਆਕਾਸ਼ ਲੱਗਿਆ ਫਿਰਦਾ ਨਹੀਂ ਨਹੀਂ ਆਂਟੀ ਉਹਨੂੰ ਵੀ ਮੈਂ ਜਾਣਦੀ ਹਾਂ ਉਹ ਤਾਂ ਕੋਈ ਹੋਰ ਹੈਗੀ ਜਾਣਦੀ ਹਾਂ ਤੁਹਾਨੂੰ ਹਾਂਜੀ ਕੌਣ ਹੈ ਉਹ ਤਾਂ ਆਂਟੀ ਗਰੀਬ ਜਿਹੇ ਘਰ ਦੀ ਕੁੜੀ ਆ ਕਾਸ਼ ਤਾਂ ਐਵੇਂ ਉਹਦੇ ਮਗਰ ਲੱਗਿਆ ਫਿਰਦਾ ਗਾ ਅੱਛਾ ਮੈਂ ਇਹਨੂੰ ਬਥੇਰੇ ਵਾਰੀ ਸਮਝਾਇਆ ਇਹ ਤਾਂ ਕੋਈ ਗੱਲ ਜੀ ਨਹੀਂ ਸੁਣਦਾ ਗਾ ਤੂੰ ਇੱਥੇ ਕਿਵੇਂ ਆਈ ਹੁਣ ਆਂਟੀ ਮੈਂ ਤਾਂ ਆਕਾਸ਼ ਤੋਂ ਨਾ ਕਾਪੀ ਲੈਣ ਆਈ ਸੀਗੀ ਆਕਾਸ਼ ਵੇ ਆਕਾਸ਼ ਬਾਹਰ ਆ ਨਾ ਤੂੰ ਉਹਨੂੰ ਚੰਗੀ ਤਰ੍ਹਾਂ ਜਾਣਦੀ ਕੁੜੀ ਨੂੰ ਹਾਂਜੀ ਆਂਟੀ ਕੁੜੀ ਬਹੁਤੇ ਠੀਕ ਜੀ ਨਹੀਂ ਹੈਗੀ ਉਹ ਅੱਛਾ ਆਕਾਸ਼ ਨੂੰ ਪਤਾ ਨਹੀਂ ਕੀ ਦਿਸਿਆ ਕਿਵੇਂ ਆਕਾਸ਼ ਠੀਕ ਆ ਤੂੰ ਇੱਥੇ ਕਿਵੇਂ ਮੈਂ ਕਾਪੀ ਲੈਣ ਆਈ ਸੀ ਤੇਰੇ ਤੋਂ ਕਾਪੀ ਕਾਲੀ ਕਾਪੀ ਮੈਂ ਅੱਧੀ ਕਾਪੀ ਦੇ ਦੇ ਮੈਨੂੰ ਮੇਰੇ ਤੋਂ ਕਾਹਤੋਂ ਮੈਂ ਤਾਂ ਗਿਆ ਹੀ ਨਹੀਂ ਸਕੂਲ ਕਿੰਨੇ ਦਿਨ ਹੋ ਗਏ ਤੂੰ ਵੀ ਨਹੀਂ ਗਿਆ ਮੈਂ ਤਾਂ ਗਿਆ ਨਹੀਂ ਲੋਹੜੀ ਵਾਲੇ ਦਿਨ ਦਾ ਉਸ ਤੋਂ ਬਾਅਦ ਚ
अच्छा मैं ना दो छुट्टियां मारती हूं स्कूलों ते मैं कहा चलो मेरी कॉपी नहीं पूरी सी मैं कहा चल काश दी कॉपी ले आनी हां ना तू मेनू आए दस तेनू साडे घर दा किने दस्या तू पहला मेनू आए दस वे तू स्कूल क्यों नहीं जांदा जड़ी इतनी फीस पर जांदी ओ किथे जांदी हैगी बेबे मेरी गल सुन ला जड़ी कुड़ी नु मैं प्यार करदा सी ना ओ स्कूल नहीं आउंदी ते मैं भी नहीं जांदा अच्छा जी ओ नहीं जांदी ते तू भी नहीं जाना असी इतनी इतनी फीसां भरी जांदे हैगे ले आंटी किसे कुड़ी मगर लग के पढ़ाई थोड़ी छड्डी दी हुंदी आ ओ दीपी तू चुप कर कॉपी लेनी है मैं कॉपी ले आ देना बाली गल जी ना कर मम्मी नाल आंटी थोनू दसा कुड़ी तो जी चल चजदी नहीं गी है ना वो माँ का तुम पता करके देख लो सारे पिंड चो दोवें मावं तियाँ किराए पर रेंदियाँ बगाने पिंड आके वह भी आपदे पिंड तो रेंदियाँ ही नहीं गिया जे कोई गल सी आपदे पिंडों भी ता ही निकल के आई हाँ तो नाले बाकी आंटी थोड़ी तो एड्डी वीडी कोठी तो उन्होंने दो कोठड़े घरें तो उन्होंने भंग भजदी आदि माँ तो किसी के घर गांह कम करती हैगी बाकी आंटी थोड़े लैवल की तो कुड़ी जमा ही नहीं गी मैंने तो अद्धे पता लग गया जिदी वो माँ इतने आई सी जिमें वह बोलती सी मैं पता ही सी है ही नहीं चजदी तो होर प्यो अगे भी आई करती होनी ता ही तो प्यो ने क्ढी होनी है फिर करो अच्छा प्यो यदा नाल नहीं रहा इन्हें पता नहीं आंटी प्यो का तो मैं इन्हों का भी हैगा है कि है नहीं गा सच तो कुछ दसदा नहीं हों अगला हाँ। बाकी आंटी काश नू ना मैं बहुत लाइक करती सी पर काश तो वो मगर लग गया चल कोई ना तू टेंशन ना ले मैं कर दी कोई हल उत्थे तो नहीं मैं होन दिंदी काश का ये तो नहीं हैगा भी आदि मर्जी ना ले आऊगा उन्हू तो ना मैं उन्हें इतने पढ़न देव आंटी सोहनी भी नहीं लगती नाले काश नाल काश हूँ एडे वे घर का मुंडा ये कम से कम कोई कुड़ी तो जचन वाली चाहिए है ना भी जड़ी तुरी जाती भी सोहनी लगे चल कोई गल नहीं तू टेंशन ना ले मैं तेरे नाल ही विआह करूँ काश का मैं लाउनी है कोई स्कीम आंटी आवाज मार दो कॉपी लेके नहीं आया आकाश आंटी काश नू ना दस्यो भी मैं थोड़ी इन्ना कुछ दस्या नहीं मैं थोड़ी ये गल करूंगी मैं तो सारा कुछ तो चोरों करूंगी हूँ अलग कॉपी थैंक यू तो ठीक है आए करी तू कॉपी रख ली अज तो बाद मैं स्कूल नहीं आता तो ना कॉपी मोड़ना ही ठीक है ये तो मैनू दिमाग लाना पैना एवें नहीं गल राह पैनी किया जाए हम कोई हल तो करना पैना जस जस उ मेरे को हाँ माता उरे की हो गया उरे आ पहले बैठता जा गल फिर दसू तेन मेरी गल सुन जिहड़ी कुड़ी आकाश ना पढ़ती सी आई सी कापी लैन वास्ते वह मैनू सारा कुछ दस के गई है तू माड़ा जाके पिंड च पता तो कर इन्हां बारे उस कुड़ी बारे हाँ तेन मैं ही दसता मैं है नहीं चजदी ओह ओ फिर भी तू पता तो कर माड़ा मोटा वह तो मैंने बाला कुछ कह के गई हैगी भी इन्हें प्यो ने इन्हों घरों क्या इतने रेंदियां भी किराए ते है वो केड़ा पिंड केड़ा उन्हां दा पिंड तो नहीं उन्हें मैंने कोई दस्या गा पर इतने अपने किराए ते आके रहन लगियां हुण वो मैं पता कर दा किस तो पुछ के जाके उन्हां नूं तू सारा चंगी तरह पता करके आ किते होर ना आपां पट्टे जाईए उहदे नाल कुछ कर करा के बहि जाए होर चल मैं जाना कोई नहीं टेंशन ना लो मैं जाके आ तू फिरनी कोई मनजीत कौर ना दी ब्याही हुई सी परिवार जाने दुखी हुआ बंदा फिर लिखे इतो मतलब वो तंग थी करो हां करो तंग थी सही ठीक है ठीक है चलो हो ठीक ठाक हो हां कुछ देख बच्चे हो ठंड तो ठंड हो बच्चा बहुत बढ़िया बारी हो गई है ना बहुत बढ़िया
ਕੀ ਕਰਦੀ ਆ ਮਾਂ ਕੁਛ ਨਹੀਂ ਆ ਕੱਪੜੇ ਧਰਦੀ ਸੀ ਸਾਂਭਦੀ ਸੀ ਮੈਂ ਤਾਂ ਮੈਂ ਉਹਨਾਂ ਦੇ ਪਿੰਡ 'ਚ ਜਾ ਕੇ ਆਇਆ ਉੱਥੇ ਠੀਕ ਹੈ ਪੁੱਛ ਪਛਾ ਕੇ ਭਾਗਿਆ ਮੈਂ ਉਹ ਜਮੀ ਸਿਰੇ ਦੀਆਂ ਬੇਕਾਰ ਨੇ ਦੋਨੇ ਜਣੀਆਂ ਸੱਚੀ ਆਹੋ ਪਿੰਡ 'ਚ ਚਾਰ ਜਣੇ ਤੋਂ ਪੁੱਛਿਆ ਮੈਂ ਨਾਲੇ ਉਹਨੂੰ ਬੁਲਾ ਜਿਹੜਾ ਬਾਲਾ ਕਹਿੰਦਾ ਸੀ ਨਾ ਚੰਗੀ ਆ ਚੰਗੀ ਉਹਨੂੰ ਬੁਲਾਈ ਬਾਰੇ ਮਾੜਾ ਜਾ ਦੱਸਾਂ ਉਹਨੂੰ ਵੀ ਆਕਾਸ਼ ਬਾਹਰ ਆ ਇੱਥੇ ਤੈਨੂੰ ਫੇਰ ਪਤਾ ਲੱਗੂ ਕਹੀ ਜੇ ਮਾਮਾ ਧੀਆਂ ਦੋਨੇ ਉਹ ਬੇਬੇ ਪਿੰਡ ਜਾ ਕੇ ਕੀ ਲੈਣਾ ਜਦੋਂ ਹੁਣ ਉਹ ਇੱਥੇ ਰਹਿੰਦੀਆਂ ਤਾਂ ਇੱਥੇ ਦੀ ਗੱਲ ਦੇਖੂਗਾ ਮੈਂ ਇੱਥੇ ਕਿਰਾਏ ਤੇ ਰਹਿੰਦੀਆਂ ਨੇ ਯਾਰ ਉਹ ਯਾਰ ਮੈਨੂੰ ਨੀ ਮੈਟਰ ਕਰਦਾ ਕੁਛ ਯਾਰ ਤੂੰ ਤੈਨੂੰ ਕੀ ਹੈ ਤੈਨੂੰ ਨੀ ਮੈਟਰ ਕਰਦਾ ਸਾਨੂੰ ਕਰਦਾ ਠੀਕ ਆ ਗੱਲ ਦੱਸ ਮੈਨੂੰ ਗੱਲ ਕੀ ਹੋਈ ਗੱਲ ਉਹਦੇ ਪਿੰਡ 'ਚ ਜਾ ਉਹਦੇ ਪਿੰਡ 'ਚ ਮੈਂ ਜਾ ਕੇ ਆਇਆ ਚਾਰ ਪੰਜ ਜਣੇ ਤੋਂ ਪੁੱਛ ਕੇ ਆਇਆ ਉਹਦੇ ਪਿਓ ਨੇ ਦੋਨੇ ਮਾਵਾਂ ਧੀਆਂ ਨੂੰ ਘਰੋਂ ਕੱਢਿਆ ਸੀ ਉਹ ਬਾਈ ਜਵਾਨ ਨਾ ਸੰਭਾਲ ਕੇ ਗੱਲ ਕਰ ਉਹਦਾ ਨਾ ਪਿਓ ਹੈ ਨੀਗਾ ਪਿਓ ਮਰਿਆ ਵਿਆ ਐਵੇਂ ਕੋ ਗੱਲਾਂ ਬਣਾਈਏ ਨਾ ਤੂੰ ਉਹਦੇ ਪਿੰਡ 'ਚ ਜਾ ਕੇ ਪੁੱਛ ਪਿਓ ਹੈਗਾ ਜਿਉਂਦਾ ਪਿਓ ਜਿਉਂਦਾ ਮਰਿਆ ਨੀ ਹੈਗਾ ਘਰੋਂ ਕੱਢੀਆਂ ਨੇ ਮਾਵਾਂ ਧੀਆਂ ਉਹਦੇ ਪਿਓ ਨੇ ਉਹ ਬੇਬੇ ਮੈਂ ਉਹਦੇ ਨਾਲ ਨਾ ਸਾਰੀ ਗੱਲ ਕਰੀ ਹੈ ਉਹਨੇ ਮੈਨੂੰ ਦੱਸਿਆ ਸੀ ਜਦੋਂ ਮੇਰੀ ਗੱਲ ਸੁਣੋ ਇਹਦੀ ਹੋਈ ਆ ਹਵਾ ਖਰਾਬ ਤੁਸੀਂ ਰਹਿਣ ਦੋ ਨਾ ਮਾਰੋ ਇਹਦੇ ਨਾਲ ਮੱਥਾ ਭਾਬੀ ਮੇਰੀ ਗੱਲ ਸੁਣ ਲਾ ਜਦੋਂ ਉਹ ਨਿੱਕੀ ਜੀ ਸੀ ਨਾ ਉਦੋਂ ਦਾ ਪਿਓ ਮਰ ਗਿਆ ਸੀਗਾ ਉਹਨੇ ਮੈਨੂੰ ਕੱਲੀ ਕੱਲੀ ਗੱਲ ਦੱਸੀ ਆ ਮੇਰੇ ਸੋਣਾ ਉਹਨੇ ਤੈਨੂੰ ਜਿੰਨੀ ਦੱਸੀ ਆ ਉਨੀ ਕੀ ਪਤਾ ਤੈਨੂੰ ਉਹਦੇ ਪਿੰਡ ਦੇ ਲੋਕਾਂ ਤੋਂ ਪੁੱਛ ਮੇਰੀ ਗੱਲ ਸੁਣ ਲਾ ਬਾਈ ਜੇ ਤੇਰੀ ਇਹ ਗੱਲ ਝੂਠੀ ਹੋਈ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ ਜੇ ਸੱਚੀ ਹੋਈ ਥੱਲੇ ਰੱਖ ਵੱਡਾ ਭਾਈ ਇਧਰਾ ਜੇ ਗੱਲ ਸੱਚੀ ਹੋਈ ਫਿਰ ਜੇ ਗੱਲ ਸੱਚੀ ਹੋਈ ਫਿਰ ਚੰਨੋ ਦੀ ਖੈਰ ਨਹੀਂ ਫਿਰ ਤੁਸੀਂ ਆਪਦਾ ਹਿਸਾਬ ਲਾ ਲਿਓ ਬਣਦਾ ਕੀ ਹੈ ਨਾ ਫਿਰ ਜੇ ਏਡੀ ਉਹ ਗੱਲ ਆ ਨਾ ਐਂ ਕਰ ਤੂੰ ਉਹਦੇ ਪਿੰਡ ਜਾ ਤੈਨੂੰ ਆਪੇ ਚਾਨਣ ਹੋ ਜਾਊਗਾ ਜਿਹਦੀਆਂ ਅੱਖਾਂ ਦੁਖਣੀਆਂ ਨਾ ਆਪੇ ਪੱਟੀ ਬੰਨੂ ਲੱਗਿਆ ਕਿ ਸਾਨੂੰ ਬੋਲਣ ਅਸੀਂ ਕੀ ਲੈਣਾ ਤੇ ਤੂੰ ਮੇਰੀ ਗੱਲ ਸੁਣ ਲਾਵਾਂ ਇਹਨਾਂ ਨੂੰ ਕਹਿ ਦੇ ਮੇਰੀ ਗੱਲ ਦੇ ਵਿੱਚ ਨਾ ਬੋਲਿਆ ਕਰੋ ਮੇਰੀ ਆਪਦੀ ਜ਼ਿੰਦਗੀ ਹੈ ਨਾਲੇ ਮੈਂ ਚੱਲਿਆ ਚੰਨੋ ਤੋਂ ਪੁੱਛ ਕੇ ਆਉਣਾ ਕੀ ਗੱਲ ਹੋਈ ਹੈ ਸਾਰੀ ਜਾ ਜਾ ਪਤਾ ਲੱਗ ਜੂ ਤੈਨੂੰ ਵੱਡੇ ਡੀਸੀ ਨੂੰ ਜਿਹੜਾ ਚੜਿਆ ਫਿਰਦਾ ਉਹਦੀਆਂ ਉਂਗਲਾਂ ਤੇ ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਵੀ ਕੀ ਕਰਕੇ ਆਊਗਾ ਇਹ ਉਹ ਤਾਂ ਜਿਹੜਾ ਕੁਝ ਕਰਦਾ ਕਰ ਲੈਣ ਦੇ ਆਪੇ ਪਤਾ ਲੱਗ ਜੂ ਇਹਨੂੰ ਨਾਲੇ ਪਤਾ ਲੱਗ ਜੂ ਕਿੰਨੇ ਕੁ ਪਾਣੀ ਚਾਹੇ ਟੱਬਰ ਤੋਂ ਬਿਨਾ ਦੰਦਾ ਕਿਧਰੇ ਚਲੋ ਬੇ ਖੜ ਜਾ ਭਾਈ ਕੌਣ ਹੈ ਉਹ ਗੇਟ ਤੋੜਨ ਵਾਲੇ ਕਰ ਦਿੰਦੇ ਨੇ ਹੈ ਤੂੰ ਅੱਜ ਫੇਰ ਇੱਥੇ ਆ ਗਿਆ ਹਾਂ ਬੇਬੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਨਾ ਮੈਨੂੰ ਇਹ ਦੱਸ ਤੈਨੂੰ ਮੈਂ ਉਹਦੇ ਕੀ ਸਮਝਾਇਆ ਸੀ ਵੀ ਤੂੰ ਮੁੜ ਕੇ ਸਾਡੇ ਘਰੇ ਨਹੀਂ ਆਉਣਾ ਅੱਜ ਤੂੰ ਦੱਸ ਕੀ ਕਰਨਾ ਇੱਥੇ ਬੇਬੇ ਮੇਰੀ ਗੱਲ ਸੁਣ ਲਾ ਮੇਰੀ ਜ਼ਿੰਦਗੀ ਦਾ ਸਵਾਲ ਹੈ ਮੈਨੂੰ ਇੱਕ ਵਾਰੀ ਜਨੂ ਨਾਲ ਗੱਲ ਕਰ ਲੈਂਦੇ ਮੈਂ ਤੈਨੂੰ ਇਹੋ ਜਿਹੀ ਕਰਾਉਂ ਗੱਲ ਮੇਰੀ ਗੱਲ ਸੁਣ ਲਾ ਐਂ ਨਹੀਂ ਤੂੰ ਲੋਟ ਆਉਂਦਾ ਤੈਨੂੰ ਥਾਣੇ 'ਚ ਇੱਕ ਝਾਣਾ ਪਊਗਾ ਕੋਈ ਗੱਲ ਨਹੀਂ ਜੋ ਤੇਰਾ ਜੀ ਕਰਿਆ ਨਾ ਉਹ ਕਰ ਲਈ ਪਰ ਇੱਕ ਵਾਰੀ ਮੈਨੂੰ ਚੰਨੂ ਨਾਲ ਗੱਲ ਕਰ ਲੈਂਦੇ ਤੂੰ ਬਸ ਤੈਨੂੰ ਮੈਂ ਕਹਤਾ ਬਾਹਰ ਬਾਹਰ ਫੇਰ ਆਕਾਸ਼ ਤੂੰ ਇੱਥੇ ਕੀ ਕਰਦਾ ਚੰਨੂ ਮੈਂ ਤੇਰੇ ਨਾਲ ਗੱਲ ਕਰਨੀ ਇੱਕ ਨਾ ਮੈਂ ਤੈਨੂੰ ਕੀ ਕਿਹਾ ਸੀ ਵੀ ਇਹ ਮੁੰਡਾ ਇੱਥੇ ਮੁੜ ਕੇ ਆਉਣਾ ਨਹੀਂ ਚਾਹੀਦਾ ਬੇਬੇ ਮੇਰੀ ਗੱਲ ਸੁਣ ਪਿਆਰ ਨਾਲ ਗੱਲ ਸੁਣ ਮੇਰੀ ਇਹ ਮੁੰਡਾ ਬਹੁਤ ਚੰਗਾ ਮੁੰਡਾ ਹੈ ਇੱਕ ਵਾਰ ਮੈਨੂੰ ਇਹਦੀ ਗੱਲ ਸੁਣ ਲੈਣ ਦੇ ਕੀ ਕਹਿੰਦਾ ਓਏ ਕੀ ਗੱਲਾਂ ਸੁਣੇਗੀ ਤੂੰ ਇਹਦੀਆਂ ਬਾਰ ਬਾਰ ਬੇਬੇ ਕਦੇ ਲੈ ਕਦੇ ਮੇਰੀ ਗੱਲ ਮੰਨ ਵੀ ਲਿਆ ਕਰ ਤੂੰ ਤੈਨੂੰ ਕਹੀ ਇੰਨੀ ਮੈਨੂੰ ਗੱਲ ਸੁਣ ਲੈਣ ਦੇ ਕੀ ਕਹਿੰਦਾ ਸੁਣ ਲੈਣ ਦੇ ਦੀਆਂ ਗੱਲਾਂ ਬੇਬੇ ਕਿੱਥੇ ਮਗਰ ਲੱਗੀ ਪਈ ਆ ਰੇ ਤੂੰ ਚੱਲ ਅੰਦਰ ਚੱਲ ਨਾਲੇ ਹੋਰ ਸਾਰੀ ਗੱਲ ਬੇਬੇ ਤੂੰ ਤਾਂ ਐਵੇਂ ਲੱਗ ਜਾਂਦੀ ਹੈ ਬੋਲਣ ਗੱਲ ਤਾਂ ਸੁਣ ਲੈ ਮੇਰੀ ਇੱਕ ਵਾਰ ਨਾਲੇ ਮੇਰੀ ਗੱਲ ਸੁਣ ਬਹੁਤ ਚੰਗਾ ਮੁੰਡਾ ਹੈ ਪਤਾ ਆਪਣੀ ਕਿੰਨੀ ਹੈਲਪ ਕਰ ਰਿਹਾ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ ਤੂੰ ਇਹਦੇ ਗੱਲਾਂ 'ਚ ਨਾ ਜਾਈਂ ਕਿਤੇ ਬੇਬੇ ਤੂੰ ਇੱਕ ਵਾਰ ਇਹਦੀ ਗੱਲ ਸੁਣ ਲੈ ਕੀ ਕਹਿੰਦਾ ਚੱਲ ਚੰਗਾ ਸੁਣ ਲੈ ਕੀ ਕਹਿੰਦਾ ਆ ਜਾ ਕਾਸ਼ ਨਹੀਂ ਸੌਂ ਖਾ ਸਿਰ ਤੇ ਆ ਧਰ ਕੇ ਵੀ ਤੇਰਾ ਡੈਡੀ ਮਰਿਆ ਹੋਇਆ ਹਾਂ ਮੇਰੇ ਡੈਡੀ ਮਰਿਆ ਹੋਇਆ ਮੈਂ ਤੈਨੂੰ ਕਿੰਨੇ ਵਾਰ ਦੱਸਾਂ ਤੈਨੂੰ ਮੈਂ ਕਿਹਾ ਨਾ ਤੂੰ ਸੌਂ ਖਾ ਪੁੱਤ ਕੀ ਹੋ ਗਿਆ ਬੇਬੇ ਮੈਂ ਦੱਸਦਾ ਤੇਰਾ ਡੈਡੀ ਜਿਉਂਦਾ ਗਾ ਮੇਰਾ ਭਾਈ ਪੁੱਛ ਕੇ ਆਇਆ ਤੁਹਾਡੇ ਪਿੰਡ ਜਾ ਕੇ ਆਕਾਸ਼ ਮੂੰਹ ਸਵਾਲ ਕੇ ਬੋਲ ਥੋੜਾ ਜਿਹਾ ਕੀ ਬੋਲੀ ਇਹਨੇ ਤੈਨੂੰ ਪਤਾ
मेरा बाप मर गया सी जदों मैं जम्मी भी नहीं सी। मेरी गल सुन ला, मेरा भरा पता करके आया सारा कुछ, झूठ नहीं बोलता। नाले उन्होंने सारे पिंड च ना थोड़ी बदनामी कर रखी है, अगे मामा धियां पिंड चो कढ़ियां होईयां ने। बेबे बोलदा की बोली जांदा इह, बापू तां अपना मरिया होया कदों दा, जे मरिया हुंदा तां सोना खान दे दिंदी। पुत मरिया नहीं पर मरिया वर्गा ही है। मरिया नहीं मतलब? बेबे की बोली जांदी आ, चज नाल दस ना की कहना चाहुंदी आ। पुत दसणा तां मैं तैनूं चाहुंदी सी, तैनूं मैं इस करके नहीं दस्या भी तेरे कोई टेंशन ना हो जाए दिमाग ते, न्याणी मेरी जवाकड़ी है। बेबे ये कोई छोटी गल नहीं हैगी जो तू मेरे तो लुको के रखी आ। पुत जो तू होने वाली सी ना मैनू कहना अबोर्शन करा दे, जदों उन्हें कुड़ी बारे पता लग्या मैं कहा मैं नहीं ये काम कर दी, मैं तो अपनी धीनू जन्म ही देऊंगी। फिर उसने की किया मैनू अद्धी रात धीए बार कड़ता सी, तेनू मैं मसा तेरी जान बचाई सी पुत। बेबे तू मैनू एक बार दस तो दिंदी ना, मैं तो यही समझी गई भी मेरा बाप हैगा, और मेरा बाप थोड़ी ना तो राक्षस एक। पुत वो तेरी ताई मगर लग्या होया सी, जदों तेरा पता लग्या ना भी मेरे घर तो धी पैदा होगी, उन्हें सारी जमीन जायदाद तेरी ताई दे नाम ही करवाती सी। बेबे मैं तू मैनू दस्या क्यों नहीं हैगा, वो मैं एड्डी बड़ी होगी 20 साल की होगी, मैं तू एक बार तो मैनू दस दिंदी भी तेरा बाप हैगा। और पुत की दसीए, जब अपने कन्नू तो मर गया आप आपके कन्नू मर गए। बेबे मेरी गल सुन ला, मैं हजे ज्योंदी हाँ, मैं उहदी वारिस हाँ, तो अद्धा हिस्सा मैनू भी आउंदा। कोई ना पुत सब कुछ बन जूगा, जिमें होया आपां कर लांगे। बन जूगा नहीं बेबे, बनाउणा पऊगा। ओ प्रीत तैनू कही तां इहना, तू की लैणा जदों उहने हुण तक नहीं पुछिआ, हुण की लैणा। क्यों नहीं पुछिआ, असीं इह वी लोकां तों गरीब कहाई जांदे आ, जदों मैनू मेरा हिस्सा आउंदा, अद्धी जमीन मैनू आउंदी आ, फिर आपां क्यों कराई दे रहीए। पुत्तां तां तेरे ताई दे नाम करवाती, फिर हुण दस इहदा की बणूगा। बेबे घर तो हैगा ना? हाँ घर पे हैगा। फिर नाले सब तो बड़ी गलती तो तू ये करी है जिहड़ा मेरे तो लुको के रखिया। पुत मैं तो हालात नहीं मारी हुई हैगी सी, पर तेनू तो ना मैं हालात च पावा, मैं इस करके तेरे को लुको रखिया। बेबे मैनू नहीं पता हैगा, मैनू दस मेरा बाप कित्थे, मैं उन्हें मिलना चाहुंदी हाँ, मैं भी वेखना चाहुंदी वी इहो जिहा बाप सी जिहड़ा आपदी धी नू मारन नू फिरदा सी। कोई ना पुत तेनू मैं सब कुछ दस दूंगी, तू सबर कर। बेबे सबर होर किन्ना क करा, 20 साल हो गए सबरे कर दी है मैं, हुण तक लोकां दी गल्लां सुन दी है। तू घबरना, मेरी गल सुन, मैं जाना आपदे भरा नाल गल करना, फिर मैं तैनूं दसूंगा चंगा की बंदा, फिर आपां दोवें उहने रल के करांगे जिहड़ा उस करना। बेबे तू किन्नी वड्डी गल मेरे तों लुको के रखी आ। ओ तो मेरी भी मजबूरी सी ना, फिर माड़ा माड़ा समझण दी कोशिश कर। तेरी तां मजबूरी सी पर मैं तो लोगों को एवं कही गई ना भी मेरे तो बाप मरिया होया, मैनू कड़ा पता सी भी राक्षस जिउंदा हजे। तो मेरी गल सुन बेबे, तेनू पता है आकाश बहुत चंगा मुंडा, मैं ना किसी भी जॉब जूब ते नहीं लगी हुई, सारे घर का खर्चा अपना ये सिर तो चलता बेचारे दे। अच्छा धीए धोखा देने वाला तो नहीं है कि? नहीं बेबे धोखा नहीं दिता, बहुत चंगा मुंडा सियाणा, मेरे खातर आपके घर के नाल भी लड़ी जाता। चल धीए तुसी दोनों जने खुश चाहिए हो, मैनू होर की चाहिए। बेबे खुश तो है, पर अज ना एक छोटी जी गड़बड़ हो गई, मैं तो ना आकाश पार्क च बैठे सी ते उत्थे उहदा भरा आ गया, तो मैनू पता नहीं सी वी उहदा भरा है, तो मैं उन्हूं बहुत कुछ बोली। वो तो तैं इन्ना कानू बोलना सी जब तैनू पता सी उहदा भरा हैगा। बेबे मैनू नहीं पता सी उहदा भरा हैगा। चल कोई ना पुत सारा कुछ ठीक हो जूगा, तू टेंशन ना कर। चंगा मैं चाह बना के लियाउणी पुत तेरे वास्ते, ठीक है? वधिया जी बनाई, मेरा सिर दुखी जांदा। कोई ना पुत कोई ना, दस किड्डी वड्डी गल है बेबे ने लुको के रखी मेरे तो, मैं तो कदे सोचिया भी नहीं सी। ते बदला तो मैं अपने बाप तो लूंगी हुण, कुत्ते बंदे ने किन्नी माड़ी कीती सी मेरी मां नाल, अद्धी रात नूं घरों कढ़िया सी ना मेरी मां नूं, इहनूं मैं दसूंगी भी चन्नो की चीज़ आ। मेरे सामने दस्या तेनों, पता नहीं जे पता होंदा तां मैनूं जरूर दस दिओ। की दस्या
बहुत कुछ दसिया। चल कोई गल नहीं, थोड़ी समझ तो बाहर दी गल नहीं, मैं उन्होंने पसंद करता, मेरे लिए इन्ना ही बहुत आ। हूँ पता लग गया, पहला पता लग जाता, कोई मैटर नहीं करती है जी। मैंनू पता ही हूँ, तू गया तो तेन कुछ ना कुछ कह के तोरना ही है, तू साडी गल से यकीन करना ही नहीं गा। ओ बेबे मेरी गल सुन ला, मैं तेन दसता मैं विआह उसे नाल ही करवाना, ठीक है ना? कोई नहीं, तू मैनू दसता तो मैं भी तेन दसता भी मैं उन्होंने घरे फड़न नहीं देना। ऐ किवें नहीं फड़न देना, मेरी वह पसंद है, मैं उसदे नाल ही विआह करवाना। एक बार सुन लो, दो बार सुन लो, तीन बार सुन लो, नाले भरा नूं दस दी। कोई नहीं कर दी गल, उन्होंने नवी देख दी तू किवें लैके आएगा उन्होंने विआह के। इतने जशन, जश ना जाके नहीं, दो बंदे होर लैके चलो, फिर उन्होंने जलूस कढ़ांगे, फिर टिकणगे मावां दियां। अज तो बेचारी बेबे तो झाड़ू भी नहीं लगे है, सारा खलारा ही पिया पिया। बाहर निकलने ना, तेनू किन्ने बारी समझाया, तू समझी साडी गल? की हो गया, की गल हो गई? नाले सिर ते चुन्नी लैण वाला की पखंड करे, की लगदे असीं तेरे? मैं थोनू की कहे, तुसीं एवें बोली जांदे हो? तेरी मां बड़े लांबे लै लै के साडे घरे जांदी सीगी, ਹੁਣ ਕੱਢਣਾ ਨੂੰ ਬਾਹਰ ਕਿੱਥੇ ਹੈਗੀ ਉਹ? ਉਹਨੂੰ ਬੁਲਾ, ਆਪਦੀ ਮਾਂ ਨੂੰ ਬੁਲਾ। ਬੇਬੇ ਕੀ ਗੱਲ ਹੈ? ਆ ਦੇਖ ਲਓ ਆਂਟੀ, ਉਸ ਦਿਨ ਤੁਸੀਂ ਸਾਡੇ ਘਰੇ ਆਏ ਸੀ ਨਾ, ਲਾਂਬਾ ਲੈ ਕੇ ਥੋੜੀ ਕੁੜਦੀ ਕਰਤੂਤਾਂ ਦੇਖ ਲਓ, ਪਹਿਲਾਂ ਆਪਦੀ ਪੀੜੀ ਥੱਲੇ ਸੋਟਾ ਮਾਰੀਦਾ, ਫਿਰ ਦੂਜੇ ਦੇ ਘਰੇ ਜਾਈਦਾ। ਕਰਤੂਤਾਂ ਨੂੰ ਦੀਦੀ ਮੈਂ ਕੀ ਕਰਤਾ? ਸਾਡੇ ਮੁੰਡੇ ਨੂੰ, ਮੇਰੀ ਗੱਲ ਸੁਣੋ, ਉਹਦੇ ਤਾਂ ਤੇਰੀ ਮਾਂ ਸਾਡੇ ਮੁੰਡੇ ਨੂੰ ਥਾਣੇ ਚ ਕਾਉਂਦੀ ਸੀ, ਤੇ ਅੱਜ ਤੂੰ ਉਹਦਾ ਪਿੱਛਾ ਕਰਦੀ ਹੈਗੀ? ਉਹਦੇ ਨਾਲ ਪਾਰ ਕਾਲ ਚ ਮਿਲਦੀ ਆ। ਮੈਂ ਕੋਈ ਉਹਦਾ ਪਿੱਛਾ ਨਹੀਂ ਕਰਦੀ, ਪਹਿਲਾਂ ਜਾ ਕੇ ਆਪਣੇ ਮੁੰਡੇ ਨੂੰ ਪੁੱਛ ਲਓ ਤੁਸੀਂ। ਸਾਡੀ ਕੱਲੀ ਕੁੜੀ ਦਾ ਕਸੂਰ ਹੈ? ਛੋਟੇ ਮੁੰਡੇ ਦਾ ਥੋੜਾ ਵੀ ਕਸੂਰ ਨਹੀਂਗਾ? ਚੁੱਪ ਕਰ ਜਾ, ਮੇਰੀ ਗੱਲ ਸੁਣੋ, ਨਾ ਇਹ ਚ ਆਕਾਸ਼ ਦੀ ਗਲਤੀ ਹੈ ਤੇ ਨਾ ਮੇਰੀ ਗਲਤੀ ਹੈ, ਤੇ ਸਾਡੇ ਵਿੱਚ ਕੁਛ ਵੀ ਨਹੀਂ ਹੈਗਾ, ਅਸੀਂ ਸਿਰਫ ਇਕੱਠੇ ਪੜ੍ਹਦੇ ਸੀਗੇ, ਸਿਰਫ ਦੋਸਤ ਅਸੀਂ। ਰਹਿਣ ਦੇ ਰਹਿਣ ਦੇ, ਸਾਨੂੰ ਉਹਨੇ ਸਾਰਾ ਕੁਛ ਦੱਸਤਾ, ਕਿਵੇਂ ਪਾਗਲ ਹੋਇਆ ਫਿਰਦਾ ਉਹ ਤੇਰੇ ਪਿੱਛੇ, ਵਿਆਹ ਕਰਾਉਣ ਤੱਕ ਤਾਂ ਤੁਹਾਡੀ ਕੁੜੀ ਦੀਆਂ ਗੱਲਾਂ ਜਾ ਰਹੀਆਂ ਨੇ ਉਹਦੇ ਨਾਲ। ਫਿਰ ਮੈਂ ਤਾਂ ਨਹੀਂ ਨਾ ਕਹਿਣਾ, ਜੇ ਗੱਲ ਤੇਰੇ ਕੋਲੋਂ ਚੱਲੀ ਹੈ ਦੋਨਾਂ ਦੀ ਗੱਲ ਹੋਈ ਹੈ ਤੇ ਫੇਰ ਹੀ ਗੱਲ ਉਹਨੇ ਸਾਨੂੰ ਘਰੇ ਜਾ ਕੇ ਕਹੀ। ਨਾ ਉਹਦੇ ਦਿਮਾਗ 'ਚ ਫਰਕ ਹੈ ਵੀ ਕੱਲਾ ਵਿਆਹ ਕਰਾ ਲੂਗਾ ਤੇਰੇ ਨਾਲ, ਜੇ ਤੇਰੀ ਮਾਂ ਦੀ ਸਹਿਮਤੀ ਹੈ ਨਾਲ ਤਾਂ ਬੋਲਦਾ ਉਹ। ਤੁਸੀਂ ਆਪਣੇ ਮੁੰਡੇ ਨੂੰ ਪੁੱਛੋ, ਨਾਲੇ ਮੇਰੀ ਮਾਂ ਨੂੰ ਵਿੱਚ ਨਾ ਲਿਓ, ਮੇਰੀ ਮਾਂ ਨੇ ਕੁਝ ਨਹੀਂ ਕਿਹਾ ਹੈਗਾ। ਤੂੰ ਪੁੱਛ ਕੇ ਆਏ ਆ, ਐਵੇਂ ਨਹੀਂ ਆਏ ਇੱਥੇ। ਮੇਰੀ ਗੱਲ ਸੁਣ ਲੈ, ਵੱਧ ਘੱਟ ਬੋਲਣ ਦੀ ਕੋਈ ਲੋੜ ਨਹੀਂ, ਆਪਣੇ ਪੁੱਤ ਨੂੰ ਸੰਭਾਲੋ ਜਾ ਕੇ। ਨਾਲੇ ਆਂਟੀ, ਆਪਦੀ ਕੁੜੀ ਨੂੰ ਨੱਕ ਪਾਓ, ਆਪਦੀ ਨੂੰ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਤੁਸੀਂ ਨਾ ਬੋਲੋ, ਤੁਸੀਂ ਉੱਥੇ ਕਿੰਨਾ ਜਲੂਸ ਕੱਢ ਕੇ ਸਾਡਾ ਜੇ ਅੱਜ ਤੋਂ ਬਾਅਦ ਇਹ ਸਾਡੇ ਮੁੰਡੇ ਦੇ ਰਾਹ ਚ ਆਈ ਆ ਜਾਂ ਉਹਨੂੰ ਬੁਲਾਇਆ ਤਾਂ ਹਿਸਾਬ ਨਾਲੇ ਫਿਰ ਬਣੂਗਾ ਕੀ? ਤੇਰੇ ਪੁੱਤ ਨੂੰ ਵੀ ਰੋਕ ਲਈ ਫਿਰ ਤੂੰ? ਮੇਰੀ ਗੱਲ ਸੁਣੋ, ਮੇਰੇ ਤੁਹਾਡੇ ਮੁੰਡੇ ਨਾਲ ਕੋਈ ਵਾਸਤਾ ਨਹੀਂ, ਨਾਲੇ ਮੈਨੂੰ ਪਤਾ ਹੈ ਮੈਨੂੰ ਦੱਸਣ ਦੀ ਲੋੜ ਨਹੀਂ। ਵਾਸਤਾ ਰਹਿਣ ਦੇ, ਵਾਸਤਾ ਤਾਂ ਮੈਂ ਉਦੀ ਦੇਖ ਲਈ ਜਿੱਦੇ ਪਾਰਕ 'ਚ ਬੈਠੀ ਸੀ। ਚੰਗਾ ਫਿਰ ਕੀ ਹੋ ਗਿਆ ਬੈਠਣ ਨਾਲ? ਜੇ ਦੋ ਜਣੇ ਇਕੱਠੇ ਬਹਿ ਗਏ ਫਿਰ ਉਹ ਗਲਤ ਨੇ? ਗਲਤ ਨੇ ਜਿਹੜੀਆਂ ਗੱਲਾਂ ਕਰਦੇ ਸੀ ਤੁਸੀਂ, ਸਭ ਦੱਸਤਾ ਜਸ ਨੇ ਘਰੇ ਆ ਕੇ? ਦੱਸਤਾ ਦੇਖ ਲੈ, ਹੈ ਦੇਖ ਕਿੱਡੀ ਵੱਡੀ ਚੁਗਲੀ ਲਈ, ਇਹ ਤਾਂ ਤਿਲ ਚੌਲੀ ਪਾਉਣ ਗਈ ਸੀ ਉੱਥੇ। ਇਹ ਮੈਨੂੰ 20 ਗੱਲਾਂ ਬੋਲੀ, ਤਿਲ ਚੌਲੀ ਪਾਉਣ ਗਈ ਸੀ। ਆ ਬੰਨੇ ਤੁਹਾਡੇ ਅੱਗੇ ਹੱਥ, ਪਲੀਜ਼ ਮੈਨੂੰ ਮਾਫ਼ ਕਰ ਦਿਓ, ਤੇ ਇਹ ਦੱਸਣ ਦੀ ਮੈਨੂੰ ਲੋੜ ਨਹੀਂ ਵੀ ਅਸੀਂ ਗਰੀਬ ਆ, ਮੈਨੂੰ ਪਤਾ ਵੀ ਅਸੀਂ ਤੁਹਾਡੇ ਲੈਵਲ ਦੇ ਹੈ ਨਹੀਂ। ਤੇ ਨਾਲੇ ਮੇਰੀ ਗੱਲ ਸੁਣੋ, ਮੈਂ ਆਕਾਸ਼ ਨੂੰ ਕਹਿ ਦੂੰਗੀ ਕਿ ਮੇਰੇ ਤੋਂ ਦੂਰ ਰਹੇ, ਅੱਜ ਤੋਂ ਬਾਅਦ ਆਕਾਸ਼ ਨਾਲ ਮੇਰਾ ਕੋਈ ਵਾਸਤਾ ਨਹੀਂ। ਸਾਡੀ ਤਾਂ ਸੁਣਨੋਂ ਹਟਾਤਾ, ਹੁਣ ਤੂੰ ਹੀ ਕਹੀਂ ਆਕਾਸ਼ ਨੂੰ ਕਿ ਮੇਰੇ ਪਿੱਛੇ ਆਉਣੋਂ ਹਟ ਜਾ। ਪਤਾ ਨਹੀਂ ਕੀ ਘੋਲ ਕੇ ਪਾਇਆ ਮਾਵਾਂ ਦੀਆਂ ਨੇ, ਜਿਹੜੀ ਸਾਡੀ ਗੱਲ ਹੀ ਸੁਣਨੋਂ ਹਟ ਗਿਆ। ਨਾਲੇ ਮੇਰੀ ਗੱਲ ਸੁਣ ਲਾ, ਜੇ ਇਦੋਂ ਮੁੜ ਕੇ ਆਕਾਸ਼ ਨੂੰ ਮਿਲੀ ਆ ਨਾ, ਫਿਰ ਦੋਨੇ ਮਾਵਾਂ ਧੀਆਂ ਆਪਦਾ ਹਿਸਾਬ ਲਾ ਲਿਓ, ਇਹਨੂੰ ਸਮਝਾ ਲਾ ਆਪਦੀ ਕੁੜੀ ਜੀ ਨੂੰ, ਨਹੀਂ ਉਹ ਪੜੋ ਜਿਵੇਂ ਪਹਿਲੇ ਪਿੰਡੋਂ ਕੱਢੀ ਹੋ ਨਾ, ਐਂ ਕਢਵਾਉ ਇੱਥੋਂ, ਹਿਸਾਬ ਲਾ ਲਿਓ ਹੁਣ ਆਪਦਾ ਦੋਨੇ ਜਾਣੀਆਂ। ਤੈਨੂੰ ਮੈਂ ਕੀ ਕਿਹਾ ਸੀ ਵੀ ਵੱਡੇ ਘਰ ਕਿਸੇ ਦੇ ਮਿੱਤ ਨਹੀਂ ਹੁੰਦੇ। ਬੇਬੇ ਮੇਰੀ ਗੱਲ ਸੁਣ, ਆਕਾਸ਼ ਤਾਂ ਪਹਿਲੀ ਕਹਿੰਦਾ ਸੀ
भी मेरी माँ मेरा भरा मेरी भाभी मेरे नाल पहली नहीं वरतते हैं इन्हें तो आपस पहली नहीं मनती हैगी ये तो पहली चाहते ने भी काश का ब्याह कि मेरे नाल ना हो जाए सारी गल तो पुत हूँ अपने आ गई ना बेबे अपने तो आ गई पर मैं किन्ना क टाइम जरती रहूंगी मैं मन सकती हाँ जो कल मेरा विह भी हो गया ना फिर कल न भी मेरे नाल भी करे मैं गल गल एहसास करवाया करे भी तू छोटे घर दी फिर यही तो सोचते हैं पुत हले मेरी गल सुन लै आकाश हम तू कह दी की बन के आप इस पिंड रहना नहीं तो आपू मामा थी उन्हें पिंड क्ढा जाऊगा हाड़ रब के वास्ते कोई ना बेबे टेंशन ना ले भी मैनू मिलन ना आया कर मैं आकाश नू कह दूंगी हाँ। भी अज तो बाद मेरा उहदे नाल कोई वास्ता नहीं चंगा ती कम कर लै संभर संभर लै नहीं तो लत दुखी जाती है जीती मेरी गल सुन कि मैं जन्ना बढ़िया ते तू भी कहेंगी रोज रोज आ जाती है मुंह चक के बैठ जा बस बैठने का टाइम नहीं मेरे को तेरा फोन दे दे दो मिनट आकाश नु कॉल करनी सी अड़िए तू तो रोज ही कह दिनी होगी पैर बन के अज दे दे ਐਵੇਂ ਜੇ ਉਹਨੇ ਕਿਤੇ ਸਾਡੇ ਫੋਨ ਤੇ ਭੁੱਲ ਭੁਲੇਖੇ ਵੀ ਫੋਨ ਲਾ ਲੈਣਾ ਮੇਰੀਆਂ ਗੁੱਤਰੀਆਂ ਜੀਆਂ ਪੱਟੀਆਂ ਜਾਣਗੀਆਂ ਪਹਿਲਾਂ ਕਦੇ ਉਹਨੇ ਤੇਰੇ ਫੋਨ ਤੇ ਫੋਨ ਕੀਤਾ ਨਹੀਂ ਕਰਦਾ ਉਹ ਤੂੰ ਇੱਕ ਵਾਰ ਦੇ ਦੇ ਮੈਂ 2 ਮਿੰਟ ਹੀ ਗੱਲ ਕਰਨੀ ਆ ਬਸ ਪੂਰਾ ਚੱਲ ਅੱਲਾ ਕਰ ਲਾ ਹੈਲੋ ਹਾਂ ਆਕਾਸ਼ ਮੇਰੀ ਗੱਲ ਸੁਣ ਜਿਹੜਾ ਸਾਡੇ ਕੋਲ ਪਿੰਡ ਕੋਲ ਪਾਰਕ ਹੈ ਨਾ ਉੱਥੇ ਆ ਜਾ ਮੈਂ ਮਿਲਣਾ ਤੈਨੂੰ ਬਹੁਤ ਜ਼ਰੂਰੀ ਆ ਹਾਂ छेती आ जा मेरे को टाइम नहीं है इन्ना ठीक है की होया नहीं इन्नी जल्दी फोन कटता तू ता कुछ नहीं यार बहुत कुछ होया पिया आकाश दी मम्मी आई सी मेरे घरे मेरा ते मम्मी दा पता किन्ना जुलूस काट के गई है सच्ची आकाश दी मम्मी आई सी थोड़े घरे हो रे यार मैनू इन्ना कुछ सुना के गई है तू साडे लेवल दी नहीं हैगी तू गरीब आ तू मेरे मुंडे पिछे पै रही है मेरे मुंडे का खेड़ा छड़ दे यार मैं खुद नू फील होया अरे चन्नो मैं भी तेनू एक गल कवां तू ना आकाश का खेड़ा सच्ची छड़ दे तू आप ही सोच भी तुसी तो हैगे इत्थे ते आकाश के हैगे इत्थे थोड़ा कोई मेल हैगा है तू ओदे स्टैंडर्ड दी नहीं हैगी तो ता मैनू पता है जीती मैं ओदे स्टैंडर्ड दी नहीं हैगी अरे तू उहनू बुलाउणा छड़ दे आप ही पिछे हट जाऊगा वह भी मैं ओदे नाल यही गल करन जा रही हां भी अज तो बाद मेरे पीछे ना ही मेरा तेरे नाल कोई रिश्ता नहीं हां ओदे नाल अज जाके तू सारा कुछ नबेड़ दे पर मेनू नहीं लगदा है मेनू ना बुलाई अज तो बाद ऐ तो मैं कह दूंगी तेनू लगदा मेरा ओ पीछे छड़ दूंगा जद ओदे घर दे तेरे नाल आके इन्ना लड़ के गए आगे तू आपदी बेइज्जती बर्दाश्त कर लेंगी चंगा फिर ठीक है मैं ओनू मिल के आउनी आ कह दी ओनू तेरे घर दे वादू कुछ बोल के गए आ ਹੁਣ ਆਇਆ ਨਜ਼ਾਰਾ ਇਹਨੂੰ ਤਾਂ ਤੜਵਾਤਾ ਮੈਂ ਆਕਾਸ਼ ਨਾਲੋਂ ਹੁਣ ਮੇਰੀ ਟਰਾਈ ਸਹੀ ਵੱਜੀ ਉਹਦੇ ਤੇ ਆਕਾਸ਼ हाँ चन्नू तू किवें मैनू फोन किया इन्नी जल्दी जल्दी की गल हो गई मैनू गल दस सारी मैं तेरे नाल ना बहुत जरूरी गल करनी है हाँ बोल अज तो बाद ना तू मेरा पीछा छड़ दे पीछा छड़ दे नाल मेरी गल सुन पीछे तो मैं तेरे आउंदा नहीं हर बार तू आउणी है मैनू मिलन वास्ते नाल तू ऐ क बोली नहीं है मेरा मतलब है भी अपना विआह नहीं हो सकदा विआह नहीं हो सकदा ਉਹ ਤੈਨੂੰ ਹੋਇਆ ਕੀ ਹੈ ਮੈਨੂੰ ਗੱਲ ਤਾਂ ਦੱਸ ਟੈਨਸ਼ਨ ਹੈ ਕਿਸੇ ਗੱਲ ਦੀ ਮੈਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਮੇਰੀ ਬੇਬੇ ਨੇ ਮੇਰੇ ਖਾਤਰ ਨਾ ਮੁੰਡਾ ਲੱਭ ਰੱਖਿਆ ਤੇ ਮੈਂ ਆਪਦੀ ਬੇਬੇ ਤੋਂ ਉੱਪਰ ਹੋ ਕੇ ਨਹੀਂ ਚੱਲ ਸਕਦੀ ਮੈਂ ਉੱਥੇ ਵਿਆਹ ਕਰਵਾਉਂਗੀ ਜਿੱਥੇ ਮੇਰੀ ਬੇਬੇ ਕਹੂਗੀ ਤੇ ਅੱਜ ਤੋਂ ਬਾਅਦ ਮੇਰੇ ਪਿੱਛੇ ਨਾ ਆਈ ਤੇ ਮੇਰੇ ਬਾਰੇ ਸੋਚੀ ਵੀ ਨਾ ਕਦੇ ਚੰਨੋ ਮੇਰੀ ਗੱਲ ਤਾਂ ਸੁਣ ਮੈਂ ਤੈਨੂੰ ਬਹੁਤ ਪਿਆਰ ਕਰਦਾ ਕਰਦਾ ਹੋਵੇਗਾ ਪਿਆਰ ਮੇਰੇ ਖਾਤਰ ਮੇਰੀ ਬੇਬੇ ਤੋਂ ਉੱਪਰ ਕੁਛ ਨਹੀਂ ਹੈਗਾ ਇਹ ਗੱਲ ਯਾਦ ਰੱਖੀ ਨਾ ਜਿੱਥੇ ਤੇਰੇ ਘਰ ਦੇ ਕਹਿਣਗੇ ਨਾ ਉੱਥੇ ਚੁੱਪ ਕਰਕੇ ਵਿਆਹ ਕਰਵਾ ਲਈ
ਤੈਨੂੰ ਕਾਸ਼ ਮੈਨੂੰ ਮਾਫ ਕਰ ਦੇ ਸਾਰਾ ਕੁਝ ਮੈਨੂੰ ਝੂਠ ਬੋਲਣਾ ਪਿਆ ਪਰ ਜੇ ਮੈਂ ਝੂਠ ਨਾ ਬੋਲਦੀ ਮੈਂ ਹੋਰ ਕਰਦੀ ਵੀ ਕੀ ਮਜਬੂਰ ਨੂੰ ਮੈਨੂੰ ਸਾਰਾ ਕੁਝ ਕਰਨਾ ਪਿਆ ਆਪਣਾ ਵਿਆਹ ਤਾਂ ਹੋ ਜਾਂਦਾ ਪਰ ਇਹ ਜਿਹੇ ਵਿਆਹ ਦਾ ਫਾਇਦਾ ਕੀ ਆ ਜੋ ਤੇਰੀ ਮਾਂ ਨੇ ਮੈਨੂੰ ਸੈਫਟੀ ਨਾ ਕੀਤਾ ਸਾਰੀ ਉਮਰ ਮੈਂ ਉਹਦੇ ਤਾਨੇ ਮੀਨੇ ਸੁਣਦੀ ਰਹਿੰਦੀ ਮੈਨੂੰ ਪਤਾ ਮੈਂ ਤੇਰੇ ਲੈਵਲ ਦੀ ਨਹੀਂ ਹੈਗੀ ਚੱਲ ਜਿੰਨੀ ਕੁ ਆਪਣੀ ਨਿਭ ਗਈ ਉਨੀ ਕੁ ਵਧੀਆ ਮੰਮੀ ਦੇਖ ਲਓ ਕਿਵੇਂ ਬੋਲਦੀਆਂ ਸੀ ਮਾਵਾਂ ਦੀਆਂ ਦੋਨੇ ਜਣੀਆਂ ਤੇ ਹੋਰ ਮੈਂ ਤਾਂ ਆਪ ਹੈਰਾਨ ਰਹਿ ਗਈ ਦੇਖ ਕੇ ਵੀ ਐਂ ਬੋਲਦੀਆਂ ਦੀਆਂ ਬੰਦਾ ਆਪਦੀ ਔਕਾਤ ਦੇਖ ਕੇ ਤਾਂ ਬੋਲ ਪਏ ਇਹੋ ਜਿਹੀਆਂ ਹੀ ਹੁੰਦੀਆਂ ਪੁੱਤ ਇਹਨਾਂ ਨੂੰ ਬੜਾ ਹੁੰਦਾ ਔਕਾਤ ਕੂਤ ਦਾ ਇਹ ਨਹੀਂ ਦੇਖਦੀਆਂ ਹੁੰਦੀਆਂ ਸਮਝ ਆਉਂਦੀ ਪਤਾ ਨਹੀਂ ਕੀ ਉਹਦੇ ਦਿਮਾਗ 'ਚ ਘੋਲ ਕੇ ਪਰਖ ਵੀ ਤੇਰੀ ਭਲਾਈ ਵਾਸਤੇ ਕਹਿੰਦੇ ਆ ਜੇ ਇੰਨੀ ਉਹਨੂੰ ਸਮਝ ਹੁੰਦੀ ਫਿਰ ਘਾਟੇ ਕਾਹਦੇ ਸੀ ਵੀ ਕੋਈ ਖਾਨਦਾਨ ਦੀ ਕੁੜੀ ਆਊਗੀ ਆਪਣੇ ਟੱਬਰ ਦੀ ਇੱਜ਼ਤ ਹੀ ਵੱਧਦੀ ਆ ਹੁਣ ਲਿਆ ਕੇ ਬਿਠਾ ਦੂ ਕੰਮ ਵਾਲੀ ਨੂੰ ਉਹੀ ਤਾਂ ਗੱਲ ਹੈ ਆ ਗਿਆ ਆ ਗਿਆ ਕੀ ਹੋਇਆ ਐਂ ਜੇ ਕਿਉਂ ਬੈਠਾ ਮਾਂ ਮੇਰੀ ਗੱਲ ਸੁਣੋ ਮੈਂ ਗੱਲ ਕਰਨੀ ਇੱਕ ਤੁਹਾਡੇ ਨਾਲ ਹਾਂ ਦੱਸ ਤੁਸੀਂ ਜਿੱਥੇ ਮੇਰਾ ਵਿਆਹ ਕਰਨਾ ਚਾਹੁੰਦੇ ਨਾ ਉੱਥੇ ਕਰ ਦਿਓ ਮੈਂ ਉਹ ਕੁੜੀ ਨਾਲ ਵਿਆਹ ਨਹੀਂ ਕਰਾਉਣਾ ਨਾਲੇ ਸੌਰੀ ਮੈਂ ਤੁਹਾਡੇ ਨਾਲ ਲੜਦਾ ਰਿਹਾ ਆ ਗਈ ਅਕਲ ਤੈਨੂੰ ਭਾਬੀ ਐਂ ਸਮਝ ਲਾ ਵੀ ਅਕਲ ਆ ਗਈ ਚਾਹੇ ਕੁਛ ਵੀ ਆ ਮੈਂ ਤੁਹਾਨੂੰ ਦੱਸਤਾ ਕਿ ਮੇਰਾ ਤੁਸੀਂ ਜਿੱਥੇ ਚਾਹੁੰਦੇ ਉੱਥੇ ਵਿਆਹ ਕਰ ਦਿਓ ਪਰ ਇੱਕ ਸ਼ਰਤ ਆ ਮੇਰੀ ਸ਼ਰਤ ਕੀ ਸ਼ਰਤ ਹੈ ਹੁਣ ਸ਼ਰਤ ਇਹੀ ਹੈ ਕਿ ਵਿਆਹ ਜਲਦੀ ਤੋਂ ਜਲਦੀ ਕਰਨਾ ਲੈ ਇਹ ਕੀ ਗੱਲ ਹੈ ਗੀ ਮੈਂ ਕਰਦੀ ਆ ਕਿਸੇ ਵਿਚੋਲਣ ਨਾਲ ਗੱਲ ਐਂ ਕਿ ਹੁਣ ਤੈਨੂੰ ਆਥਣ ਨੂੰ ਕੁੜੀ ਲਿਆ ਕੇ ਦੇ ਦਈਏ ਨਹੀਂ ਕੁਛ ਨਹੀਂ ਹੁੰਦਾ ਬਥੇਰਾ ਹੋ ਜਾਂਦੇ ਹੁੰਦੇ ਹੈਗੇ ਬਸ ਮੈਂ ਤੁਹਾਨੂੰ ਦੱਸਦਾ ਮੇਰੇ ਤੋਂ ਗਲਤੀ ਹੋ ਗਈ ਮੈਂ ਆਪਣੇ ਭਰਾ ਨਾਲ ਤੇ ਤੁਹਾਡੇ ਨਾਲ ਲੜਦਾ ਰਿਹਾ ਉਹ ਵੀ ਉਸ ਕੁੜੀ ਪਿੱਛੇ ਚੱਲ ਕੋਈ ਨਹੀਂ ਪੁੱਤ ਜੇ ਤੈਨੂੰ ਗਲਤੀ ਦਾ ਅਹਿਸਾਸ ਹੋ ਗਿਆ ਨਾ ਆਪਦਾ ਕੋਈ ਗੱਲ ਨਹੀਂ ਵਧੀਆ ਤੂੰ ਜਿੱਥੇ ਕਹਿੰਦਾ ਅਸੀਂ ਵਧੀਆ ਕਰ ਦਿਆਂਗੇ ਵਿਆਹ ਮੰਮੀ ਕਰੋ ਤੁਸੀਂ ਕਿਸੇ ਰਿਸ਼ਤੇਦਾਰ ਨਾਲ ਗੱਲ ਵੀ ਸਾਨੂੰ ਤਾਂ ਵਿਆਹ ਛੇਤੀ ਤੋਂ ਛੇਤੀ ਚਾਹੀਦਾ ਕੋਈ ਗੱਲ ਨਹੀਂ ਮੈਂ ਕਰਦੀ ਹੈਗੀ ਮੈਂ ਤੇਰੀ ਮਾਸੀ ਨਾਲ ਗੱਲ ਕਰਦੀ ਹਾਂ ਅੱਜ ਕਰ ਲਓ ਜਿਹਦੇ ਨਾਲ ਕਰਨੀ ਹੈ ਸਾਰਿਆਂ ਨਾਲ ਕਰ ਲਓ ਮੇਰੀ ਗੱਲ ਸੁਣ ਪੁੱਤ ਇਹਦੇ ਸਾਹਮਣੇ ਤਾਂ ਮੈਂ ਜਾਣ ਕੇ ਗੱਲ ਨਹੀਂ ਕੀਤੀ ਕੁੜੀ ਹੈਗੀ ਹੈ ਕਿ ਮੇਰੀ ਨਿਗਾਹ 'ਚ ਮੈਂ ਉਹਦੇ ਨਾਲ ਗੱਲ ਕਰਦੀ ਹਾਂ ਕਿਹੜੀ ਕੁੜੀ ਮੰਮੀ ਹੈਗੀ ਹੈ ਕੋਈ ਮੈਂ ਕਰਦੀ ਹਾਂ ਗੱਲ ਉਹਨਾਂ ਨਾਲ ਜਾ ਕੇ ਤੁਸੀਂ ਅੱਗਾ ਪਿੱਛਾ ਦੇਖ ਲਿਓ ਕੁੜੀ ਦਾ ਐਂ ਤਾਂ ਸਾਰਾ ਦੇਖ ਕੇ ਕਰਾਂਗੇ ਕਿਹੋ ਜਿਹੇ ਖਾਨਦਾਨ ਦੀ ਹੈ ਕਿਹੋ ਜਿਹੇ ਘਰੋਂ ਆ ਇਹਨਾਂ ਨਾਲ ਤਾਂ ਚੰਗੀ ਹੋਊਗੀ ਐਂ ਤਾਂ ਪਤਾ ਹੈ ਜੇ ਡਿਗਰੀ ਹੋਈ ਪਿੱਛੇ ਲੱਗਿਆ ਫਿਰ ਇੱਥੋਂ ਤਾਂ ਚੰਗੀ ਹੋਊਗੀ ਆਹੋ ਮੈਂ ਜਾ ਕੇ ਕਰਦੀ ਹਾਂ ਪਤਾ ਨਾਲੇ ਫਟਾਫਟ ਫਾਹ ਵੜਦੇ ਇਹਦਾ ਕਿਤੇ ਫਿਰ ਮੁੱਕਰ ਜਿਹਾ ਹੀ ਨਹੀਂ ਪਤਾ ਇਹਦਾ ਤਾਂ ਦੂਜੇ ਪਾਸੇ ਮੂੰਹ ਕਰਨ ਨੂੰ ਮਿੰਟ ਲੱਗਦਾ ਨਹੀਂ ਆਪਾਂ ਛੇਤੀ ਕਰਾਂਗੇ ਗੱਲ ਉਹਦਾ ਕੀ ਪਤਾ ਮਗਰੋਂ ਫੋਨ ਕਰਕੇ ਸਿਖਾ ਦੇ ਕੁਛ ਫਿਰ ਬਦਲ ਜੇ ਚੱਲ ਕੋਈ ਨਹੀਂ ਜਿਹਨੇ ਮੈਨੂੰ ਦੱਸ ਪਾਈ ਸੀ ਨਾ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ ਤੁਸੀਂ ਪੁੱਛੋ ਕਿ ਫਟਾਫਟ ਸਾਨੂੰ ਤਾਂ ਛੇਤੀ ਵਿਆਹ ਚਾਹੀਦਾ ਅਗਲੇ ਨੂੰ ਸਿੱਧਾ ਕਹਿ ਦਿਓ ਠੀਕ ਹੈ ਕਿ ਸਾਡਾ ਕੋਈ ਲੈਣ ਨਹੀਂ ਦੇਣ ਨਹੀਂ ਅਸਾਂ ਸਿਰਫ ਚੁਰੀ ਚੜਾ ਕੇ ਕੁੜੀ ਲਿਆਉਣੀ ਆ ਇੰਨੀ ਗੱਲ ਕਹਿ ਦਿਓ ਅਗਲੇ ਨੂੰ ਗੱਲ ਸਹੀ ਹੈ ਠੀਕ ਹੈ ਨਹੀਂ ਮੈਂ ਕਰਦੀ ਹਾਂ ਉਹਨਾਂ ਨਾਲ ਗੱਲ ਫਿਰ ਹਾਂ ਸਤਿ ਸ਼੍ਰੀ ਅਕਾਲ ਭੈਣੇ ਸਤਿ ਸ਼੍ਰੀ ਅਕਾਲ ਹੋਰ ਕਿਵੇਂ ਠੀਕ ਹੋ ਹਾਂ ਵਧੀਆ ਬਸ ਅਸੀਂ ਵੀ ਸਾਰੇ ਠੀਕ ਠਾਕ ਹਾਂ ਤੁਸੀਂ ਦੱਸੋ ਫੋਨ ਤਾਂ ਮੈਂ ਤੈਨੂੰ ਐਂ ਲਾਇਆ ਸੀਗਾ ਮੈਂ ਕਿਹਾ ਤੂੰ ਰਿਸ਼ਤੇ ਰੁਸ਼ਤੇ ਜੇ ਕਰਾਉਂਦੀ ਰਹਿੰਦੀ ਆ ਨਾ ਤਾਂ ਕਰਕੇ ਮੈਂ ਕਿਹਾ ਆਪਣੇ ਆਕਾਸ਼ ਵਾਸਤੇ ਰਿਸ਼ਤਾ ਦੇਖ ਕੋਈ ਵੀ ਵਧੀਆ ਜੀ ਕੁੜੀ ਭਾਲ ਵੀ ਸਾਡੇ ਬਰਾਬਰ ਜੇ ਦੀ ਹੋਵੇ ਅੱਛਾ ਹੈਗੀ ਹੈਗੀ ਲੈ ਫਿਰ ਤਾਂ ਗੱਲ ਬਣ ਜੂ ਅੱਛਾ ਚੱਲ ਠੀਕ ਹੈ ਕੋਈ ਗੱਲ ਨਹੀਂ ਤੂੰ ਐਂ ਕਰ ਮੈਨੂੰ ਨਾ ਹੁਣੀ ਫੋਟੋ ਭੇਜ ਉਹਦੀ ਇੱਕ ਵਾਰੀ ਮੈਂ ਦੇਖਾਂ ਤਾਂ ਸਹੀ ਕਿਵੇਂ ਆ ਠੀਕ ਹੈ ਹੁਣੀ ਪਾ ਦੇ ਫਿਰ ਚੰਗਾ ਨਾਲੇ ਮੈਂ ਆਕਾਸ਼ ਨੂੰ ਦਿਖਾ ਲੂੰਗੀ ਚੱਲ ਠੀਕ ਹੈ ਹੁਣੀ ਭੇਜ ਦੇ ਚੰਗਾ ਚੰਗਾ ਲੈ ਜੇ ਉਹਨਾਂ ਨੇ ਫੋਟੋ ਪਾ ਤੀ ਫਿਰ ਮੈਂ ਨਾਲ ਦੀ ਨਾਲ ਦਿਖਾ ਦੂੰਗਾ ਆਕਾਸ਼ ਨੂੰ ਹੈ ਨਾ ਚੱਲ ਵਧੀਆ ਗੱਲ ਹੈ ਹੋ ਜੂਗੀ ਨਾਲੇ ਪੜਿਆ ਉਹ ਤੋਂ ਖਿਹੜਾ ਛੁੱਟੂਗਾ ਲੈ ਲੱਗਦਾ ਉਹਨਾਂ ਨੇ ਫੋਟੋ ਭੇਜ ਦਿੱਤੀ ਲੈ ਆਹ ਤਾਂ ਕੁੜੀ ਵਾਲੀ ਸੋਹਣੀ ਹੈਗੀ ਜਸ਼ਨ ਨਹੀਂ ਜਸ਼ਨ ਉਰੇ ਆ ਭੱਜ ਕੇ ਕੀ ਹੋ ਗਿਆ ਆ ਇੱਥੇ ਬੈਠ ਆ ਦੇਖੀ ਫੋਟੋ ਭੇਜੀ ਤੇਰੀ ਮਾਸੀ ਨੇ ਕੁੜੀ ਦੀ ਹਾਂ ਮੰਮੀ ਕੁੜੀ ਤਾਂ ਸੋਹਣੀ ਲੱਗਦੀ ਆ ਕੱਪੜੇ ਲੀੜੇ ਵੀ ਸੋਹਣੇ ਪਾਏ ਸਟੈਂਡਰਡ ਦੀ ਲੱਗਦੀ ਆ ਆਪਣੇ ਦੀ ਹਾਂ ਵਧੀਆ ਸੋਹਣੀ ਆ ਨਾ ਕੁੜੀ ਹਾਂ ਕੁੜੀ ਤਾਂ ਸੋਹਣੀ ਆ ਫਟਾਫਟ ਆਕਾਸ਼ ਨੂੰ ਦਿਖਾ ਦਿਓ ਜੇ ਪਸੰਦ ਆਊਗੀ ਉਹਦੇ ਮੈਂ ਉਹਨੂੰ ਦਿਖਾ ਕੇ ਆਉਣੀ ਆ ਚੱਲ ਹਾਂ ਕੀ ਆ ਚੱਲ ਪਸੰਦ ਆਈ ਜਾਵੇ ਗੱਲ ਕਰ ਲਓ ਸੋਹਣੀ ਆ ਨਾਲੇ ਆਪਣੇ ਪਰਿਵਾਰ 'ਚ ਵੀ ਮਿਲਦੀ ਲੱਗਦੀ ਨਾ ਨਾਲੇ ਕਿਹਨੇ ਭੇਜੀ ਫੋਟੋ ਇਹਦੀ ਮਾਸੀ ਨੇ ਭੇਜੀ ਹੈ
अच्छा चलो हाँ। तुसी मासी जी नू कह दो केदे परिवार बारे पता पुता करके दस दे फिर पता चुनी चढ़ा के ले आवांगे ओ ना दे गमांड थी कुड़ी हो अच्छा फिर ता ठीक है फिर ता सारा कुछ पता ही होना हां उन्हें मैं दसी है सारी गल काशनु दिखा के आओ जाओ चल मैं दिखा के आउनी हूं चंगा मेरे कहे तो इन फिर ता फिर तड़प दे ना कोई नहीं मैं दिखा आउनी जा आकाश मेरी गल सुने मैं तेरी मासी नाल ना रिश्ते दी गल तोरी सी ते उन्होंने फोटो भेजी है ते मैं चाहनी हूं या तो फोटो देख ली एक बारी ओ बेबे मैं तेनू कहा ना कि मैं ब्याह करा लूंगा जे तेनू कुड़ी पसंद है तो हाँ कर दे मैं नहीं देखनी कोई कुड़ी तू एक बारी देख तो लै तेनू मंजूर आ तो हाँ कर दे मैं नहीं देखनी चल मैनू तो वधिया लगी कुड़ी फिर मैं तो उन्होंने हाँ कर दिनी है कर दे छेती छेती कर लो ब्याह हाँ उही तो कहनी है ना भी पहला गल करके उन्होंने ये कहनी है भी सगन का दिन बनो पहला शगन नहीं सीधा चुनी चढ़ावा करांगे चुनी चढ़ावा करना सीधा चल मैं गल कर दिया तेरी मासी ना फिर कर लो ठीक है चलो उत खड़ी हो कपड़े कपड़े बदल लै नहा लै मैथे ने तू ऐ देखी जाती नाले वो गल ना भुल जा तेरे तो पुत्तों से मुंडे ना संजोग ही नहीं सीगे हूँ तो बहुत कुछ हो गया बेबे भुल तो जाऊंगी पर टाइम लगेगा तेनू पता जिदे नाल दिल मिले होंदा ना तो उन्हें छड़ना बहुत औखा होंदा नाले तेरे तो बाद एक आकाश ही तो हैगा सी जिदे नाल मेरा दिल मिलिया सी जेड़ा मैनू समझदा सी चल कोई ना पुत्ता ये तो किस्मत दे खेड़ ने जे तेरे नाल संजोग होंदे तेरा उहदे नाल विआह हो जांदा फिर हूँ तो घर दे नहीं सी मनते उहदी भी मजबूरी होगी तू ये देखती है बेबे मेरी किस्मत इन्नी खराब कहतो आ पहले मेरा बाप मैनू मारन फिरदा सी ते हुण रब ने आकाश नू भी मेरे तो खोलिया पुत्त ब्यो माता ने तेरे अखरी ऐसे लिखे ने की करिए मैं तो जन्म देने वाली सी अखर तो तेरे ब्यो माता ने लिखने सी पुत्त मेरे केड़ा सारे दी गल है बेबे चंगा हुंदा तू एवें भज्जा ही उत्थों जे बापू मैनू मार दिंदा उत्थे तां दिन तां वेखने पैणे सी पुत्त तेरे पिछे मैं बहुत मुसीबतां देख लिया माँ बाप के बच्चे नूं किवें मरवा सकदी आ चाहे धी है चाहे पुत्त है मैनूं तां पुत्त पुत्त तां मेरे है नहीं मैनूं तां तू ही पुत्त है मैं तां तैनूं पुत्तां बराबर ही समझदी आ चन्नो लै आ तेरी सहेली आ गई आ जा जीती किवें आ चन्नो ठीक आ तू सुना अड़िए तू तां स्कूलों कदा हटी मैनूं मिलन भी नहीं आई कदे मैं की करां यार हालात एवें दे हो गए पुत्त मेरी गल सुन ला मैं मन जा कम जाया वा तुसीं सहेलियां सहेलियां वसा इकट्ठे होवां गल्लां बातां करो ठीक है ठीक तेरा मन कुछ होर हो जूगा सहेली नाल गल्लां बातां करके पुत्ते तां ओही टेंशन नहीं करी बैठी है पर इहदा मन खुश करके जाए मेरी धी चंगा ताई तू जाया कम हां चंगा पुत्त तू दस किवें आ ठीक आ किन्ने दिनां बाद आई है तू आई है नहीं मेरे कोल मेरा भी टाइम जा ही नहीं लगा बस आ लै मूंह मिठा कर ली बड़ी खुशी जी लगदी है आ डब्बा जा किवें चक्की फिरदी है नाले मेरा ना रिश्ता पक्का हो गया आए हाय तू तो बड़ी तेज निकली मेरे नालो भी तेज निकली मैं नहीं तेनू बुलाउणा जा पणा देखी अड़िया आए गुस्सा या कतो करदियां तू मैं तो पहला मैं तेनू दसन आई हां तू मैनू कदो दसया जदो मुंडा वेख लिया मैनू एक बार भी नहीं किया भी वेख मुंडा किवें दा हजे ता रिश्ता कच्चा ही आ हजे ता पक्का होणा है पक्का भी हो जूगा जदो तू लड्डू लेके आई हां नाले मैनू भी तो पता लगना चाहिदा मेरा जीजा किवें दा ले फिर मैं हुणी फोटो दिखाउनी आ तू ता मेरे तो भी बाजी मार गई बहुत चलाक निकली तू ता उम्मीद कर दिया कि सारे ठीक ठाक होवोगे सो तुसी जिहड़ी हुणे हुणे वीडियो वेख के हटे हो सानू कमेंट करके दस्सियो सानू किवें लगी सो जिहदा कमेंट सब तो बेस्ट होया करूगा मैं उहदा कमेंट पिन जरूर करूंगी सो तुसी अपनी राय भी दे सकदे हो भी वीडियो च एवें होना चाहीदा सीगा तां आपां थोड़ी जरूर मन्नांगे जे कोई गलत फहमी हैगी आ सानू लगदा वी आह चीज़ दी घाट है तां उह भी जरूर दस्सिओ ते कमेंट जरूर करा करो सारे जने यार कमेंट बहुत घट कर दियो क्योंकि जे असि वीडियो बनाने आ तां तुसी कमेंट करके रिव्यू जरूर दया करो थोनू साडी बनाई हुई वीडियो दी किवें वीडियो किवें दी लगी इहदे नाल सानू पता लगदा वी असि किहो जिहा कम कर रहे हांगे ते लाइक भी करा करो वीडियो नू शेयर भी जरूर करा करो
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਤੁਹਾਡੇ ਤੱਕ ਹੋਰ ਨਵੀਆਂ ਵੀਡੀਓ ਆਉਣ। ਤੇ ਤੁਸੀਂ ਇਹ ਦੱਸਿਓ ਵੀ ਜਿਹੜਾ ਆਕਾਸ਼ ਦਾ ਵਿਆਹ ਹੈ ਉਹ ਜਿੱਤੀ ਨਾਲ ਹੋਊਗਾ ਜਾਂ ਜਿੱਤੀ ਨਾਲ ਹੋਣਾ ਚਾਹੀਦਾ ਜਾਂ ਮੇਰੇ ਨਾਲ ਹੋਣਾ ਚਾਹੀਦਾ ਵੀ ਕੀ ਕੁਛ ਚੱਲ ਰਿਹਾ ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਕਮੈਂਟ ਕਰਿਓ ਜਿਹਦਾ ਕਮੈਂਟ ਵਧੀਆ ਹੋਇਆ ਮੈਂ ਪਿੰਨ ਜ਼ਰੂਰ ਕਰੂੰਗੀ ਤੇ ਬਾਕੀ ਹਾਂ ਕਰਦੇ ਵੀ ਆ ਪਿੰਨ ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਥੈਂਕ ਯੂ ਧੰਨਵਾਦ।